बर श्री हर गोबिंद हर राय हर कृष्ण गुरु तेग बहादुर चंद दसवें गोबिंद सिंह गुरु नमो चरण अरविंद जिसमें अमृत ज्ञान है माणक भगत बैराग गुरु ग्रंथ साहिब उदद बंदों कर अनुराग श्री गुरु शब्द कमाए जिन जीते पंच बकार तिन संतन कौ बंदना सिर चरणन पर तार एक ओंकारा सतगुरु तेहे प्रसाद सच हुए वाहे गुरु जी की फतेह है बिघन बनासन सोए वाहेगुरु जी का खालसा वाहेगुरु जी की फतेह। गुरु रूप गुरु खालसा साध संगत जी धन गुरु रामदास पातशाह महाराज की हजूरी विच कीर्तन करन वाले रागी सिंघां दी पावन रसना तो आपां अज दे मौके दे संबंध विच शब्द सरवण कीते हन। यह लफज मैं आम तां कहे ने आपां कीर्तन सुरदा पाठ भी करदे आ घोड़ियां दा पाठ भी करदे आ अलाणिया का पाठ भी करते हैं लेकिन काके दे व्याह दे अलाणिया का पाठ जे को करे तो आपां औड़ लगता है वह गुरु की बाणी लेकिन किसी के गभरू पुत्र की मौत हो जाए तो आपां गुरु की बाणी के विचों घोड़िया का पाठ कढ लईए है गुरु की बाणी लेकिन सुन वाले ने कहना कि इस ग्रंथी सिंह सोझी नहीं है बाणी। ये लफ्ज मैं तां कहे ने गुरु ने मौका दिता मैनू अद्धा घंटा उन्होंने कीर्तन सुन का मौका मिलया और उन्होंने जिन्हें भी शब्द पढ़े ने इस घटना संबंधित पढ़े हैं जेड़ा समाप्ति समय उन्होंने शब्द पढ़िया है। अज कल एक नवा महकमा शुरू होया कहिंदे कि आपां दसवीं दी बाणी सानूं पीड़ कर दी पढ़नी नहीं जिवें साडे हिंदुस्तान की परंपरा मुताबक साडा कौमी तराना है जिहनूं नैशनल एंथम कहिंदे ने जन गण मन साडे सिखां दा इह कौमी तराना है। मैनूं जदों खालसा पढ़न दा गुरु ने मौका दिता मैनूं चंगी तरह चेते है उन्हां चिर क्लासां नहीं सन चालू हुंदियां जिन्ना चिर शब्द पढ़िया ना जाए। खालसा कॉलेज अमृतसर केड़ा शब्द दे शिवा पर मोहे इह है शुभ कर्मन ते कबहू ना टरूं। यह साडा सिखां दा कौमी तराना है। इहदे अर्थ इह ने मैनूं इह लफ्ज़ तां कहणे पए कि आपां विचार नहीं करदे गुरु की बाणी का एक एक अखर लग करना उसके पिछे कुछ संस है मतलब है आप रह रास का पाठ करते हैं सवेरे चौपी साहब का पाठ करते हैं उनका काल पाए ब्रह्मा अवतारा काल पाए शिवजी अवतारा काल पाए कर विष्णु प्रकाशा सकल काल का किया तमाशा
और एक पंक्तियों दी मां देव को कहत सदा शिव निरंकार का चिंत न पेव। मेरा मैं कथा दा ते मैं अपने ढंग नाल गल करनी है क्योंकि गुरबाणी दी आप एक एक अखर लाकां नूं विचारीए शिव ते शिव जी का बड़ा फर्क है, मां देव ते शिव का बड़ा फर्क है। शिवजू मां देव ए पार्वती दे पति दा नाम है, जेडे हिंदुस्तान दे सनातन मत वाले तीन देवते होए ने ना। मैं पुराण पढ़े ने, तुसी भी कदे पढ़ लो क्योंकि पढ़ना माड़ी बात नहीं। आपां जिन्ना चिर दूजे धर्मां नूं ना पढ़ांगे सानू अपने धर्म की खूबी का पता नहीं चलना। तुहाडे इलाके च साइयां दा बड़ा प्रचार है ना, इन्हां नूं कहा जे 15 मिनट दे नाल चर्चा कर लैण, नूहां छड़ जाणगे। मैं किसी दे मत दी निखेधी नहीं कर रहा, कहण दा भाव यह है कि भोली भाली जनता नूं लोकी गमराह करके अपने चुंगे च फसा रहे हन। साडे कर्म चंगे, साडे गुरु साहिबानां ने बाणी आप लिखवाई, आप कोल बह के मैं हर धर्म का सत्कार करदा क्योंकि मेरी धर्म पदवी है, धर्म वाला बंदा ओड़ा दूजे धर्म का सत्कार करे। पर बाकी दे धर्मां दे पीरां पैगंबरां ने अपनी ही हाथी च एक भी अक्षर नहीं लिखिया। उन्हां दे चेलियां नूं जो चंगा लगा उह लिखी गए, लोगों नूं कही गए ते लोकी मन्नी गए। साडे कर्म चंगे, साडे गुरु समान ने बाणी उचारी ते कोड़ बैठ करके लिखवाई, आख्या भाई गुरदास जी नूं लिखणा करो। ते नाल आउंदा सुध, किते आउंदा सुध कीचे, इहदा भाव है सिखो यह बाणी अमृत रूप है, सुध है, ते कोई बंदा इहदे च वाधा घाटा करन दा यतन ना करे। इह करते दी बाणी है। असी रह माफ करना सवेरे जप जी का पाठ करने आ, उत्थे आउंदा है एक संसारी एक भंडारी एक लाए दी बाण, जिव तस भावे तिवे चलावे, जिव होवे फरमान, ओ वेखे उना नजर ना आवे बहुता इहो वडाण। संसारी का अर्थ है विष्णु, माफ करना ब्रह्मा। भंडारी का अर्थ है विष्णु, ते लाए दी बाण दा अर्थ है शिवजी, ते नाल गुरदेव कहिंदे जिव तिस भावै तिवे चलावै। तिस तों भाव अंग्रेजी दी ग्रैमर दे मुताबक थर्ड परसन, ते पंजाबी दी व्याकरण दे मुताबक अन्ने पुरख ऐड़े ते टिप्पी नन्ना ते यिया अन्ने पुरख। इत्थे गुरु नानक पातशाह दा कहण दा मतलब इक सिखो वेख्या जे कि देवी देवत्या दे चक्कर च ना पै जाए जे ये ठीक है कि ब्रह्मा सृष्टि नूं पैदा करदा लोकी कहिंदे ने, ये ठीक है कि लोकी कहिंदे विष्णु लोकां नूं रोटी देंदा है, होणगे आपणे थां ते ठीक। कोई कहिंदा शिवजी मारदा, पर गुरदेव कहिंदे जिवें वाहिगुरू कहिंदा मगर मगर करदे, मर्जी इहनां दी भी कोई नहीं। तुहाडी जानकारी लई बेनती करां, मैनूं गल चेते आ गई, जिहड़ा धारीवाल वाला पुल है ना, जदों इह धारीवाल वाला पुल बनिया उदों पिंडरांवाली टकसाल दे संत बाबा सुंदर सिंह तुहाडे इलाके च आए सन, इह मैं इतिहास पढ़िया जी। इत्थे मजदूर भरा पत्थर चीर रहे सन, ते पत्थर चीरिया ते पत्थर दे विचों इक निक्का जिहा कीड़ा निकलिया। उदों अजकल वक्त गड्डियां साधन नहीं सन, सारे विद्यार्थी पैदल सन। कहिंदे बाबा जी ये की है, ते संत सुंदर सिंह कहण लगे ये शक्करखोर कीड़ा है। कहण लगे जी उह की हुंदा है, संत बाबा सुंदर सिंह कहण लगे कि जिहड़ा ये कीड़े दे मूंह च निक्का जिहा दाणा है इहनूं जबान ते रख के वेखो, ये शक्कर दा दाणा है, ते करतार ने इहदी पालना करन वास्ते पत्थर दे विच वी इहदे मूंह च शक्कर दित्ती है। ये तुहाडे धारीवाल की गल जी, इस धारीवाल की का पावा पर जाना पड़दे सैल पत्थर मैं जंत उपाए, तां का रिजक आगे कर तरिया, मेरे माधो जी सत संगत
मिले सो तरिया। इन्ने विचार मेरे अंदर आउण दा कारण कि उहना समाप्ति समय दसम पातशाह दा शब्द पढ़िया है दे शिवा बर गोहे इह है। जिथे शिवजी है उथे उहदा अर्थ है पार्वती दा पति। लेकिन गुरु ग्रंथ सच्चे पातशाह दी बाणी वी थां थां ते शिव लफ्ज आया। शिव दा अर्थ है कल्याण करन वाला परमात्मा। ये लफ्ज मैनूं तां कहणे पै आपां दौड़दे नहीं। मैं अपने सुभाअ दे मुताबिक निगाह मारी तो सतनाम लिखिया दे हर थां ते गलत लिखिया। तुसीं कहिंदे प्रचार नहीं हुंदा, इहो ही है ना कि श्रोमणी कमेटी लुट के खा गई कख नहीं जे करदे। असीं तां सारी कौम खप गए, हुण तक सानूं सतनाम लिखणा नहीं आया। उत्थे वेख लो लिखिया आ लिखिया है तुहाडे कई पाठी होणगे कई रागी ते ग्यानी आए होणगे सारी गुरु ग्रंथ सच्चे पातशाह दी बाणी च मैनूं इत्थे सतनाम कितना लिखिया विखा दिओ तो मैं 50,000 रुपया तुहानूं नाम दे के जावांगा। बहुता इन्ने जोगा मैं नहीं, वीर है नहीं, पर 50,000 दे के जावांगा। लिखिया विखा दिओ कितने तरह ग्यानी जी तुसीं गर्म बड़े हो। गर्म नहीं, असीं अपने धर्म दे प्रति सुचेत नहीं। भावें आप पढ़े हाँ, भावें अनपढ़ा, भावें रागी हैं, भावें ज्ञानी हैं, भावें एमए हैं, भावें बीए हैं, सारे सतनाम कहने हैं, पर यह नहीं वेख्या कि सतनाम लिखा किवें है। सतनाम गुरबाणी ससा तत्ते नूं सिहारी नन्ने नूं कन्ना ते मम्मे दे थले औंकड़ हुंदा है किते औंकड़ नहीं लगा। सारे मिंट टक्करां ही मारी जांदे आ, गेड़े ही मारी जांदे आ। अपनी अपने धर्म के प्रति सुचेत नहीं। श्रोमणी गुरुद्वारा प्रबंध कमेटी गुरुद्वारों के प्रबंधी कमेटी ठेके कमेटी की जिम्मेवारी धर्म की ठेकेदार नहीं। धर्म साडा सारिआं दा अपना है। असीं धर्म बादल लई नहीं करना, असीं लौंगोवाल लई नहीं करना, असीं केवल ते केवल गुरु के सिख हां ते साडा फर्ज बनता अपने धर्म के प्रति सुचेत रहिए। ये प्रबंध का काम उन्होंने करी जा ना कर आपे पंथ नूं देणदार होणगे। लेकिन धर्म किसी संस्था का नहीं, साडा सारिआं दा धर्म प्रति सचेत होना फर्ज है। बाबा बोता सिंह, बाबा गरजा सिंह ने नूर की सरां ते टैक्स लाया। उन्होंने दोवां दे टैक्स लाउण खालसा राज बनिया नहीं, पर वो अपनी ड्यूटी निभा के आप सदियों तो बाद भी उन्होंने चेते करते हैं। ननकाणा साहब कला बाबे दलीप सिंह ते लक्ष्मण अचा सिंह का नहीं, वो अपनी धर्म लई ड्यूटी निभा गए। आप बाबा लक्ष्मण सिंह ते धर्म सिंह नूं माफ करना, लक्ष्मण सिंह नूं ते दलीप सिंह नूं चेते करते हैं। होर भी उत्थे मास्टर तारा सिंह ते होर भी भाईचारा बड़ा सी, पर उन्होंने क्यों नहीं चेते करते। जिन्हां ने सुचेत होकर धर्म नूं निभाया वो पूजे गए ते जिन्हां नहीं निभाया उन्हां नूं लाणतां पैंदियां हन। इहदी भूमिका बनदिआं मैं तुहाडा ख्याल आनंदपुर साहब लै जां। आनंदपुर साहब नूं घेरा पिया है ते सूए ने उहदा नाम गुरमुख प्यारे दा नाम जालम सिंह करके लिखिआ। गुरु गोबिंद सिंह महाराज के पैसे धेले का जो इंचार्ज से नाम से आलम सिंह, जेड़ा सूहिया विभाग का जिन्होंने अजकल आप खुफिया विभाग कह देने सूहिया कह देने। सूहिए विभाग का जिम्मेवार से सरदार जालम सिंह, जालम सिंह नाम का लिखा। उन्हें कलगीधर पातशाह आके बेनती की महाराज केसरी चंद की प्रधानगी के थले पहाड़ी राजा ने मीटिंग की है। उन्होंने कल हाथी शराब प्या करके अपने हमला करना ते आपूरी रोकथाम कुछ ना कुछ उपराला करना चाहिए, यतन करना चाहिए। गुरु गोबिंद सिंह सच्चे पातशाह कह लगे आपू कहदी चिंता है, उन्हें हाथी लाना तो अपने को हाथी है। सिंह विचारां च पै गए कि पातशाह तुसीं हाथी की गल करदे, अपने कोल तां हुण घोड़ा भी कोई नहीं रहा। जिहड़ा आपां नीले घोड़े की गल करदे मैनूं कई बिना कई गुरमुख प्यारे पुत्त विज्ञानी जी नीले घोड़े का इतिहास उहदा गुरमुख इतिहास इहो है कि जदों आनंदपुर साहब नूं घेरा पिया उह पट्ठे घा दे जखम गुरमुख प्यारे भुखा उत्थे खत्म हो गया। यह भाई वीर सिंह दी लिखत विचों तुसीं पढ़ सकदे नहीं कि मैं कौण बनाई गल, इतिहास च अंकित है। अन्न पानी का पठा नहीं मिलिया,
नीला घोड़ा आनंदपुर साहब ही शरीर छड गया। सिंघा ने आख्या भी पातशाह तुसीं कहिंदे भी अपने कोल हाथी अपने कोल तो घोड़ा भी कोई नहीं। गुरदेव कहिंदे बजीठे वाला दुनी चंद ओह किवें ओह गुरमुख पंज सिर दाल झीक ला के पी जांदा सी कल्ला। मैं कहण तो संगत अंग्रेज करदा है साडे इलाके दे इक मशहूर कमिश्नर होए ने पंडित मोहन सिंह कड़ियाला उन्हां दे कोलों मैं बचपन च कई बार प्रसंग सुनिया कि वह तीन पा लून चब सकदा सी। उहदे कोलों सुनिया मैं पढ़िया कटोनी बीबियां ने घ्यो लै के आना कहना बीबी जी तुहाडे कोल बच्चा किते रोवे ना मैं घ्यो अंदर पा देना उहने जोतां दा घ्यो झीक ला के पीना एडा बेईमान सी। दुनी चंद मजीठे का मसंद। इहदे नाल इक होर बेनती है आपां कई वार खानदाना का माण करदे आ इह वी साडा भुलेखा चंगियां दे माड़े ते माड़ियां दे चंगे। आपां कई वार कहिंदे जी मेरे प्यो ने इन्नी जेल कट्टी प्यो ने जेल कट्टी ते पुत्ता पुत जिहड़ा उहदियां करतूतां प्यो वालियां है नहीं। इह साडी पिंडू बोली चंगियां दे माड़े माड़िया के चंगे। ये दुनी चंद मजीठिए का दादा भाई सालो होया जेड़ा सभी सरवर का चेला सी वीरवार वाले दिन ये गुरमुख चौंकी भरता सी लेकिन ये पुतले कर्म जागे ये गुरु रामदास के चरणा च आया। गुरु रामदास ने एहो जी निगाह की मुड़ के कित गया ही नहीं। उसका कांगड़ भी जन्म होया 1621 1400 गुरु रामदास पातशाह कहते सालो जा कह लगा जी हूं जान जोगा रहा ही नहीं। और गुरमुखो उस गुरु रामदास पातशाह ने उस भाई सालो गुरु घर के कोतवाल की उपाधि दी जे। इतिहास में पंक्तियां आदियां ने भाई सालो कोतवाल बुरे भले की करे संभाल। अमृतसर के जिन्हें भी बाजार ने यह सारे का सारा प्रबंध ये सारे बाजार इस भाई सालो ने बनाए हैं। ओदी किन्नी कमाई होगी वह गुरु के किन्ना लागे होगा एक घटना सुना कि मैं अगे चला। मध्य प्रदेश का राजा विजय सैन ओदे घर संतानी वह अपने बच्चे मत्था टिकाउण लई लियाया जिहड़ी अकाल तख्त साहिब वाली बाई है ना इहदी सेवा भाई सालो ने कराई है। जेड़ी आपां अजैब घर वाली बाई इहदी सेवा बाबा बुढ़ा साहब ने कराई है। जेड़ी दुख भंजनी बेरी वाला पासा इहदी सेवा गुरमुख पहला भाई गुरदास ने कराई है। अज बड़े दुख नाल कहना पैंदा है मन नूं दुख हुंदा है उहनां दी चढ़ाई तों बाद जिहड़े बरजी सिंह साडे भरा ने इहनां दी ज्योड़ी लगी ते इह जीवन पर्यंत को चढ़दे पासे वाली जिहड़ी सड़ा सो पासा है इहदी परिक्रमा की सेवा करते रहे। इस करके इन्हों आप कहने चौथे पौड़े वाले वह गुस्सा करते हैं लेकिन यदा पता नहीं कि अर्थ की है। चौथे पौड़े तो भाव है कि चौथे पासे की जिम्मेवारी की सेवा इन्हों भरावां दी सी और इन्हों नभाई जिहड़ी बाबे दीप सिंह वाली बाई है इस पासे की सेवा भाई बेलो ने कराई जिसे आप बारे पढ़ते हैं भाई बेलो सब तो पहलो। वह विजय सैन अपने बच्चे मत्था टिकाउण लई आया तो भाई सालो झाड़ू मारदा है। मैं बेनती करें कि गुरु घर की सेवा च कितनी ताकत है भूमिका बन लिया। मैं मासूम बच्चा जिवें छोटे छोटे बच्चे खेडते ने उन्हें भाई सालो के झाड़ू से पैर रख दिता तो आप हुणी बेने भी बच्चे के बच्चियों का फराक एको जिहा होंदियां ने। वह भाई सालो ने सुभाव कह दिता गुड्डी राणी धीए यह गुरु रामदास की सेवा का झाड़ू है तो ये ते पैर नहीं रखीदा। जो मत्था टेक के तंबू च गए तो राणी ने की वेख्या भी लैके काका है सन ते गुड्डी बन गई उन्होंने तौर पौ गए। गुरु रामदास पातशाह जाके बेनती की महाराज असी तो पुत लैके आए सी बनिया कहिंदे किसी गुरमुख ने कोई वचन तो नहीं किए कहिंदे जिहड़ा बाबा काले कपड़िया वाला ना भाई साहब लोग काले कपड़े पाते होंगे सन। उन्हें आख्या गुड्डी ये सेवा वाला झाड़ू है तो गुरु रामदास पातशाह कहने लगे फिर उन्हें गुड्डी बनाया जे भड़के करो भी इन काकियां वाले कपड़े पवाओ
ਜਦੋਂ ਉਹ ਝਾੜੂ ਮਾਰੇ ਨਾ ਤੇ ਇਹਦਾ ਜਾਣ ਕੇ ਪੈਰ ਰਖਾਇਆ ਜੇ ਕੋਈ ਗੱਲ ਨਹੀਂ ਗੁਰੂ ਕਿਰਪਾ ਕਰੇਗਾ ਕਾਕਾ ਬਣ ਜਾਏਗਾ। ਅਗਲੇ ਦਿਹਾੜੇ ਜਦੋਂ ਭਾਈ ਸਾਲੂ ਜੀ ਝਾੜੂ ਮਾਰਦੇ ਸਨ ਉਹ ਮਸੂਮ ਬੱਚੇ ਦਾ ਪੈਰ ਰਖਾਇਆ ਤੇ ਭਾਈ ਸਾਲੂ ਨੇ ਆਖਿਆ ਪੁੱਤਰਾ ਇਹ ਗੁਰੂ ਰਾਮਦਾਸ ਦੀ ਸੇਵਾ ਦਾ ਝਾੜੂ ਤੇ ਉਹ ਗੁੱਡੀ ਤੋਂ ਕਾਕਾ ਬਣ ਗਿਆ। ਇਹ ਇਤਿਹਾਸ ਦੀਆਂ ਗੱਲਾਂ ਨੇ ਕਹਿਣ ਤੋਂ ਭਾਵ ਕੇ ਬੰਦਗੀ ਕਰਨ ਵਾਲਿਆਂ ਚ ਇੰਨੀ ਤਾਕਤ ਹੈ। ਇੰਨੇ ਤੁਸੀਂ ਬੰਦੇ ਬੈਠੇ ਹੋ ਬੰਦਾ ਤਰਕਵਾਦੀ ਵੀ ਹੋ ਸਕਦਾ, ਸਾਰੇ ਤਾਂ ਸ਼ਰਧਾ ਵਾਲੇ ਨਹੀਂ ਹੁੰਦੇ। ਜਿਹੜਾ ਤਰਕਵਾਦੀ ਇੱਕ ਬੰਦਾ ਉਹਨੇ ਕਹਿਣਾ ਵੀ ਗਿਆਨੀ ਜੀ ਨੇ ਆਹ ਗੱਲ ਝੂਠ ਬੋਲੀ, ਜੇ ਭਲਾ ਮੁੰਡੇ ਤੋਂ ਕੁੜੀ ਕਿਵੇਂ ਹੋ ਸਕਦਾ। ਇਹ ਜਜ਼ਬਾਤੀ ਹੋ ਕੇ ਗਿਆਨੀ ਵੀ ਕਥਾ ਕਰਨ ਵਾਲੇ ਵਿਚਾਰ ਹੀ ਨਹੀਂ ਕਰਦੇ, ਜੋ ਮੂੰਹ ਆਇਆ ਕਹੀ ਜਾਂਦੇ ਨੇ। ਨਹੀਂ ਨਹੀਂ, ਕਥਾ ਦਾ ਅਰਥ ਨਾ ਹਰ ਗੱਲ ਨੂੰ ਵਿਚਾਰ ਕੇ ਕਹਿਣਾ, ਕਥ ਤੋਂ ਭਾਵ ਵਿਚਾਰ ਵਿਚਾਰ ਕੇ ਕਹਿਣਾ। ਗੁਰੂ ਗ੍ਰੰਥ ਸੱਚੇ ਪਾਤਸ਼ਾਹ ਦੀ ਬਾਣੀ ਦੀਆਂ ਪੰਕਤੀਆਂ ਨਾਰੀ ਤੇ ਜੋ ਪੁਰਖ ਕਰਾਵੇ, ਇਹ ਬਾਣੀ ਦੀ ਪੰਕਤੀ ਹੈ। ਨਾਰੀ ਤੇ ਜੋ ਪੁਰਖ ਕਰਾਵੇ, ਪੁਰਖਨ ਤੇ ਜੋ ਨਾਰੀ, ਖਾਲ ਮੂਰਖ ਤੇ ਪੰਡਿਤ ਕਰਬੋ, ਪੰਡਿਤ ਤੇ ਮੁਗਧਾਰੀ, ਖਿਨਮੈ ਰਾਉ ਰੰਗ ਕੋ ਕਰੀ ਰਾਉ ਰੰਗ ਕਰ ਡਾਰੇ, ਰੀਤੇ ਭਰੇ ਭਰੇ ਸਖਨਾਵੇ, ਯਹ ਤਾਕੁ ਬਹਾਰੇ। ਇਸ ਪੌੜੀ ਦੇ ਅਰਥ ਮੈਂ ਯੂਪੀ ਦੇ ਵਿੱਚ ਇੱਕ ਮਝੌਲਾ ਥਾਂ ਉਸ ਥਾਂ ਤੇ ਸੰਤ ਕਰਤਾਰ ਸਿੰਘ ਖਾਲਸਾ ਕੋਲ ਪੜ੍ਹੇ ਸਨ 42 ਸਾਲ ਪਹਿਲਾਂ। ਇਸ ਪਾਸੇ ਮੈਂ ਨਾ ਜਾਵਾਂ, ਮੇਰੇ ਕਹਿਣ ਤੋਂ ਭਾਵ ਕਿ ਉਹ ਭਾਈ ਸਾਲੋ ਦਾ ਪੋਤਰਾ, ਭਾਈ ਸਾਲੋ ਨੂੰ ਇੰਨਾ ਮਾਨ ਮਿਲਿਆ ਤੇ ਭਾਈ ਸਾਲੋ ਦੇ ਪੋਤਰੇ ਦਾਦੇ ਦੇ ਕਰਕੇ ਇਤਮਾਨ, ਜਿਵੇਂ ਆਪਾਂ ਕਹਿੰਦੇ ਜਥੇਦਾਰ ਦਾ ਪੋਤਾ ਆਪਾਂ ਕਹਿੰਦੇ ਨੇ, ਉਹਦੇ ਕਰਕੇ ਗੁਰੂ ਪਾਤਸ਼ਾਹ ਸਤਿਕਾਰ ਦਿੰਦੇ। ਪਰ ਇਹ ਮਾਈ ਦੇ ਲਾਲ ਦੇ ਪੱਲੇ ਕਰਤੂਤ ਕੋਈ ਨਹੀਂ, ਇਹ ਗੱਲ ਯਾਦ ਰੱਖਣੀ। ਆਪਾਂ ਮੋਬਾਈਲ ਚਾਰਜ ਕਰਦੇ ਹਾਂ, ਆਪਾਂ ਬੇਟੀਆਂ ਬੇਟੀਆਂ ਚਾਰਜ ਕਰਦੇ ਹਾਂ, ਇਸੇ ਤਰ੍ਹਾਂ ਗੁਰਮੁਖੋ ਸਾਡਾ ਸਰੀਰ ਇੱਕ ਆਨੇ ਦਾ ਵੀ ਨਹੀਂ, ਲੇਕਿਨ ਜਦੋਂ ਗੁਰਬਾਣੀ ਆਪਣੇ ਅੰਦਰ ਵਸੇਗੀ ਤੇ ਆਪਾਂ ਚਾਰਜ ਹੋ ਗਏ ਜਾਂ ਸਾਡੇ ਅੰਦਰ ਕਰੰਟ ਪੈਦਾ ਹੁੰਦਾ, ਉਹ ਬਿਨਾਂ ਸੀਸ ਤੋਂ ਵੀ ਜੰਗ ਕਰ ਸਕਦਾ ਹੈ। ਬਾਬਾ ਦੀਪ ਸਿੰਘ ਸਾਡੇ ਵਰਗਾ ਬੰਦਾ ਸੀ, ਪਰ ਉਹਦੇ ਅੰਦਰ ਗੁਰਬਾਣੀ ਦਾ ਇੰਨਾ ਵੱਧ ਕਰੰਟ ਹੋ ਗਿਆ, ਉਹਦੇ ਅੰਦਰ ਇੰਨਾ ਬਾਹਲ ਆ ਗਿਆ ਵੀ ਭਾਵੇਂ ਨਾਲ ਦੇ ਸਿੰਘ ਨੇ ਆਖਿਆ ਬਾਬਾ ਜੀ ਸੀਸ ਕੱਟਿਆ ਗਿਆ, ਤੁਸਾਂ ਗੁਰੂ ਰਾਮਦਾਸ ਦੇ ਦਰ ਤੇ ਜਾਣ ਦਾ ਬਚਨ ਕੀਤਾ ਸੀ, ਕਹਿੰਦੇ ਗੁਰਮੁਖਾ ਜੀ ਵਿਗੜਿਆ ਵੀ ਕੀ ਹੈ। ਇਹ ਤਾਕਤ ਹੈ ਗੁਰਮੁਖੋ ਗੁਰੂ ਕੀ ਬਾਣੀ ਦੀ। ਗੁਰੂ ਨਾਨਕ ਦੇ ਘਰ ਵਿੱਚ ਜੀਵਨ ਚਾਹੀਦਾ, ਉੱਥੇ ਪਰਾਵਾ ਨਹੀਂ ਚਾਹੀਦਾ। ਜੇ ਅਸੀਂ ਆਖੀਏ ਨਾ ਵੀ ਅਸੀਂ ਆਹ ਚੋਲੇ ਪਾਏ ਨੇ ਤੇ ਚੂੜੀਦਾਰ ਪਜਾਮਾ ਪਾਇਆ ਤੇ ਚੂੜੀਦਾਰ ਪਜਾਮਾ ਜੋ ਸਾਨੂੰ ਅੱਗ ਲਾਈ ਸੜ ਜਾਣਾ, ਇੱਥੇ ਇਹ ਪਜਾਮੇ ਸ਼ਮਾਮੇ ਇੱਥੇ ਰਹਿ ਜਾਣੇ ਨੇ। ਨਾਨਕ ਦੇ ਘਰ ਕੇਵਲ ਨਾਮ, ਅੱਗੇ ਕੀ ਚੱਲਣਾ, ਅੱਗੇ ਕਰਨੀ ਕੀਰਤ ਵਾਚੀਏ ਬਹਿ ਲੇਖਾ ਕਰ ਸਮਝਾਇਆ, ਅੱਗੇ ਸਾਡੀ ਕਰਨੀ ਵਾਚੀ ਜਾਏਗੀ। ਜਦੋਂ ਗੁਰੂ ਪਾਤਸ਼ਾਹ ਨੇ ਆਖਿਆ ਵੀ ਆਪ ਕੋਲ ਦੁਨੀ ਚੰਦ ਹੈ, ਕੱਲ ਮੁਕਾਬਲਾ ਕਰੇਗਾ ਤੇ ਦੁਨੀ ਚੰਦ ਨੂੰ ਤਾਂ ਕੱਚੀਆਂ ਤਰੇੜੀਆਂ ਆਉਣੀਆਂ ਸ਼ੁਰੂ ਹੋ ਗਈਆਂ, ਕਹਿੰਦਾ ਵੀ ਹੁਣ ਆਪ ਗੁਰੂ ਮਰਵਾਏਗਾ ਮੈਨੂੰ। ਨਾਲ ਦੇ ਹੱਸ ਕੇ ਕਹਿਣ ਲੱਗੇ ਜਥੇਦਾਰਾ ਕਾਇਮ, ਉਹ ਕਹਿਣ ਲੱਗਾ ਜੀ ਕਾਇਮ ਕਿਉਂ ਹੋਣਾ, ਅੱਜ ਤੁਸੀਂ ਮੈਨੂੰ ਮਜ਼ਾਕ ਕਰਦੇ, ਭੜਕੇ ਤੁਹਾਡੀ ਵਾਰੀ ਵੀ ਆਉਣੀ ਹੈ। ਗੁਰਮੁਖੋ ਰਾਤੋਂ ਰਾਤ ਆਪਣੇ ਵਰਗੇ ਕੈਰ ਬੰਦਿਆਂ ਨੂੰ ਨਾਲ ਲੈ ਕਰਕੇ ਅਨੰਦਪੁਰ ਸਾਹਿਬ ਤੋਂ ਚੋਰੀ ਭੱਜ ਕੇ ਆਇਆ। ਇਹਦੇ ਨਾਲ ਇੱਕ ਹੋਰ ਮੈਂ ਸਾਂਝੀ ਜੀ ਗੱਲ ਤੁਹਾਡੇ ਆਪਾਂ ਮਾਝੇ ਦੇ ਹਾਂ ਤੇ ਜਦੋਂ ਤੁਸੀਂ ਗੱਲ ਕਰਦੇ ਤੁਹਾਨੂੰ ਕਹਿੰਦੇ ਜਾਣਦੇ ਹੋ, ਤੁਹਾਨੂੰ ਮਝੇਲਾਂ ਨੂੰ ਤੁਹਾਡੇ ਵਡੇਰਿਆਂ ਨੇ ਬਦਾਵਾ ਦਿੱਤਾ, ਗੁਰਮੁਖੋ ਬਦਾਵਾ ਨਹੀਂ ਦਿੱਤਾ, ਸਾਡੇ ਵਡੇਰਿਆਂ ਚੋਂ ਇੱਕ ਬੰਦਾ ਕੈਰ ਬਣ ਕੇ ਨਿਕਲਿਆ। ਜਿਹੜਾ ਬੰਦਾ ਚੋਰੀ ਨਿਕਲਦਾ ਨਾ ਉਹ ਲੇਕੇ ਨਹੀਂ ਦਿੰਦਾ, ਬਦਾਵੇ ਦੀ ਗੱਲ ਹੈ ਨਹੀਂ, ਚੋਰੀ ਨਿਕਲਿਆ, ਬਦਾਵਾ ਦਿੱਤਾ ਕੇਵਲ ਤੇ ਕੇਵਲ ਇੱਕ ਪਰਿਵਾਰ ਨੇ ਤੇ ਅਗਲੇ ਦਿਨ ਗੁਰਮੁਖੋ ਦੋ ਚੌਂ ਦਿਨਾਂ ਤੋਂ ਬਾਅਦ ਉਹਨਾਂ ਪਵਾ ਦਿੱਤਾ, ਬਦਾਵਾ ਦਿੱਤਾ ਮਾਤਾ ਭਾਗ ਕੌਰ ਦੇ ਭਰਾਵਾਂ ਚੌਵਾਂ ਨੇ। ਉਹ ਅੱਡ ਦੀ ਕਥਾ ਜਿਵੇਂ ਕੀਤਾ ਤੁਸੀਂ ਕਹਿਣਾ ਵੀ ਗਿਆਨੀ ਜੀ ਹੋਰ ਪਾਸੇ ਚਲੇ ਗਏ, ਉਸ ਦੁਨੀ ਚੰਦ ਬਸੰਤ ਜਦੋਂ ਨਿਕਲ ਆਇਆ ਤੇ ਸਿੰਘਾਂ ਨੇ ਸਵੇਰੇ ਆ ਗਿਆ ਪਾਤਸ਼ਾਹ ਤੁਹਾਡਾ ਹਾਥੀ ਧਾਰਨ ਹੋ ਗਿਆ, ਆਪਾਂ ਜਿੰਨੇ ਸਰੀਰ ਬੈਠੇ ਆ ਨਾ ਸਾਡੇ ਵਾਸਤੇ ਕਰਤਾਰ ਨੇ ਤਿੰਨ ਚੀਜ਼ਾਂ ਪ੍ਰਬੰਧ ਕੀਤਾ, ਭਾਵੇਂ ਆਪ ਬੁਰੇ ਤੇ ਭਾਵੇਂ ਭਲੇ ਆ, ਕਿਹੜਾ ਕਿਹੜਾ, ਇੱਕ ਜਗ੍ਹਾ, ਇੱਕ ਸਮਾਂ, ਤੀਜਾ ਚੀਜ਼। ਜਦੋਂ ਤਿੰਨੇ ਦੀਆਂ ਤਿੰਨੇ ਚੀਜ਼ਾਂ ਗੁਰਮੁਖੋਂ ਇਕੱਠੀਆਂ ਹੋ ਗਈਆਂ ਸਾਨੂੰ ਕਿਸੇ ਬਚਾਉਣਾ ਨਹੀਂ, ਉਹਨੂੰ ਕਹਿੰਦੇ ਦੇਸ਼, ਕਾਲ ਤੇ ਵਸਤੂ।
देश का भाव जगह, काल का भाव समा, वस्तु का भाव जिहड़ी चीज नाल साडी मौत होनी है, जो तिने दीआं तिने चीजां इकट्ठियां हो गईआं उदों दुनिया की किसी ताकत ने सानूं बचाउणा नहीं। कहण लगे जी तुहाडा हाथी धारण हो गया, सतगुरु पातशाह कहिंदे सिंघू दे विचारे दे की वासी, दर असल उहदे घर विच सप दी खुड है, उहदी मौत उह सप दे लड़न करके होनी, उहदी मौत नूं उत्थे लै गई। और गुरमुखो दो चार दिनों तो बाद जो रात को पिशाब कर ली मंजे तो उठा, सप लड़िया ना लोक रहा ना परलोक रहा। इस भाई दुनी चंद के अगे पोतरे होए ने, पहला दादा चंगा फिर पोतरे चंगे ते विच एक निकम्मा। जदों दुनी चंद भज के आ गया, ये पोतरे सरूप सिंह ते रूप सिंह ने आख्या साडे दादे तां सानू कदे बाहर नक विखाउण जोगा नहीं छड्या, चंगा सी उत्थे मर जांदा। ते नमस्कार उहनां गुरमुखां नूं, जदों उहनां नूं अपने दादे की करतूत का पता लगा, उहनां एक मौका नहीं दित्ता गुरमुख इत्थों भज के चमकौर साहिब गुरदेव कोल गए ते दोवें दे दोवें भरा शहीद हो गए। उहनां दा पक्का था जो असीं नगपुर चमकौर दे सिंघां दा नाम पढ़ते हैं ना चाड़ियां दा, उन्हां दी कुल गिणती माफी दे आ जी 37 सिंह चमकौर साहिब शहीद होए ने। उन्हां 37 दे विच ओह अनूप सिंह ते सरूप सिंह दुनी चंद मसंत दे पोतरे सन। कहण दा भाव किसे दा दादा चंगा किसे दा पोता चंगा, पर विचों आप निकम्मे। ये गुरमुख मैं भूमिका तुहाडे नाल सांझी कीती है। असी गुरबाणी दे विच पंक्ति पढ़ते हाँ, जेड़ा रागी सिंह ने शब्द पढ़िया ना, ये सरदार लक्ष्मण सिंह धारूवाली ने पढ़िया सी। ये भी मैं दसा तां कदों पढ़िया सी, जेड़ा उन्हें पढ़िया ना समाप्ति समय दे शिवा पर मोहे है, ये पढ़िया इहदे तों पहला उन्हें शब्द पढ़िया सी बाबे कबीर दा। वह शब्द उन्हें पढ़िया सी मरने ते क्या डरपना जब हाथ सदौड़ा लीन। मैं उन्होंने रागी सिंह नमस्कार करदा धन्यवाद करदा जिन्होंने बहुत ढुकवे शब्द पढ़े ने अज के संबंध में। संदौड़े का की अर्थ होंगे, क्योंकि उन्होंने कीर्तन किया मेरा काम गुरबाणी के अर्थों की विचार करनी है। साढ़े भारतीय हिंदू समाज में साढ़े सिख समाज में यह रवायत नहीं, सती होना गुरु करवे ने सती कंडम किया। गुरु अमरदास पातशाह ने, विलियम बेंटन ने, मोहन राय हिंदू है, इन्हों तिना ने वो तो मुखालफ की सती होने की। एक विलियम बेंटन अंग्रेज, एक राजा मोहन राम मोहन राय, तीसरा धन गुरु अमरदास महाराज ने इस गल का विशेष तौर पर प्रचार किया। सदियां ये ना आखियन जे मड़ियां लग जलन, सदियां सही आखियन जे बिरहे टोट मरन। गुरु ग्रंथ साहिब जी पातशाह की बाणी दे बचन, जिहड़ियां औरतां सती हुंदियां सन उन्हां नूं मजबूर कह लो, हालात कह लो, जिवें नारियल हुंदा ना, इस प्रकार नारियल नूं संदूर बन के उपर जिहड़ियां मौली वगैरह बनते ने अजकल, हुण साडे सिखां विच वी मौली का बड़ा प्रचार आ गया। तो मैं मंजी साहब भी बोलिया इत्थे बोलां, कोई बंदा एक साल तक मैनूं इह लभ के दे दे, मेरा खुला चैलेंज है कि सिख धर्म विच मौली दी की मानता, मैं उहनूं 1,00,000 रुपया नाम देंगा। कोई बंदा लभ दे कि किहड़े गुरू ने कदों इह बधी की बनाई, इहदी मानता की है, किसे नूं कोई पता नहीं। आप जे मौली ना आवे तो गुरमुखो 3-3 घंटे पाठ लेट करदे, ज्ञानी जी जे मौली नहीं आई पाठ रंभ नहीं जे करना। आप 3-3 घंटे पाठ दी इंतजार करदे, मेरा खुला चल थां थां ते मैं कहना कोई बंदा सिद्ध करदे भावे उन्हें पीएचडी 3 कीतियां होण। हैरानी की गल, साडे गुरु ने सानू कर्म कांडा तो बाहर कढ़िया, एक पासे गुड़ च असीं मिट्टी सुपा के ते जौ बीजदे आ। अखे गुरु नानक पातशाह की खेती है, जे गुरु नानक पातशाह की खेती तो फिर उन्हें कमीन नाल वढ़ के मुड़को गुरमुखो जौ का आटा ही बनेगी। आप मतलब होया
ਕਿਸੇ ਨੇ ਜੌਂ ਖਲਾਰੇ ਨੇ, ਕਿਸੇ ਨੇ ਗੁਰੂ ਗ੍ਰੰਥ ਸਾਹਿਬ ਜੀ ਪਾਤਸ਼ਾਹ ਦੇ ਪੀੜੇ ਨੂੰ, ਹੁਣ ਤਾਂ ਬੀਬੀਆਂ ਰੱਖੜੀ ਬੰਨ ਲੱਗ ਪਏ ਨੇ ਗੁਰੂ ਗ੍ਰੰਥ ਸਾਹਿਬ ਜੀ ਪਾਤਸ਼ਾਹ ਦੇ ਪੀੜੇ ਨੂੰ ਕਿ ਸਾਡਾ ਖਿਆਲ ਰੱਖੀ। ਮੇਰੇ ਕਹਿਣ ਤੋਂ ਮੁਰਾਦ ਇਹ ਹੈ ਸਾਡੇ ਗੁਰੂ ਨੇ ਮਨਾ ਕੀਤਾ ਕਰਮ ਧਰਮ ਪਖੰਡ ਜੋ ਦਿਸੈ ਤਿੰਨ ਜਮ ਜਗਾਤੀ ਲੂਟੇ ਨਿਰਵਾਣ ਕੀਰਤਨ ਗਾਵੋ ਕਰਤੇ ਕਾ ਨਿਮਕ ਸਿਮਰਤ ਜਿਤ ਛੁਟੇ। ਗੁਰੂ ਗ੍ਰੰਥ ਸਾਹਿਬ ਜੀ ਪਾਤਸ਼ਾਹ ਕਹਿੰਦੇ ਭਾਈ ਇਹ ਸਾਰਾ ਕੁਝ ਪਖੰਡ ਹੈ, ਦੁਨੀਆਂ ਦੀਆਂ ਆਦਤਾਂ ਤੋਂ ਪਰਾਂ ਹੋ ਕੇ ਕਰਤੇ ਦੀ ਵਡਿਆਈ ਕਰੋ ਤੇ ਨਿਮਕ ਵੀ ਤੁਹਾਡਾ ਪਾਰ ਉਤਾਰਾ ਹੋ ਜਾਏਗਾ। ਇਹ ਮੇਰੇ ਬੋਲ ਨਹੀਂ, ਗੁਰੂ ਗ੍ਰੰਥ ਸਾਹਿਬ ਜੀ ਪਾਤਸ਼ਾਹ ਦੇ ਬੋਲ ਹਨ। ਗੁਰੂ ਪਾਤਸ਼ਾਹ ਸਾਡੇ ਤੇ ਮਿਹਰ ਕਰੇ। ਗੁਰਮੁਖ ਹੋਏ ਸ਼ਹੀਦਾਂ ਦਾ ਸਮਾਗਮ ਹੈ, ਇਹਦੇ ਸੰਬੰਧੀ ਥੋੜੀ ਜਿਹੀ ਮੈਂ ਇਹਦੀ ਰੱਬ ਕਰਾਂ। ਹਿੰਦੁਸਤਾਨ ਦੇ ਕਿਸੇ ਧਰਮ ਗ੍ਰੰਥ ਸ਼ਹੀਦ ਲਫ਼ਜ਼ ਨਹੀਂ ਆਇਆ। ਜਿਹੜੇ ਬੜੇ ਦੇਖ ਦੇ ਰਾਖੇ ਬਣੇ ਨੇ, ਮਾਲਕ ਬਣੇ ਬੈਠੇ ਨੇ, ਇਹਨਾਂ ਦੇ ਕਿਸੇ ਗ੍ਰੰਥ ਵਿੱਚ ਮੈਨੂੰ ਕੋਈ ਸ਼ਹੀਦ ਲੱਭਦੇ? ਮੈਂ ਤੁਸੀਂ ਕਹਿਣਾ ਵੀ ਗਿਆਨੀ ਜੀ ਪਤਾ ਨਹੀਂ ਜੀ ਕਿੰਨੇ ਕਨੋਟ ਲੈ ਕੇ ਆਏ ਨੇ, ਸਤਨਾਮ ਦਾ ਕਹਿੰਦੇ 50,000 ਦੇਵਾਂਗੇ, ਮੌਲੀ ਦਾ ਮੈਂ 1,00,000 ਦਿਆਂਗਾ, ਪਤਾ ਨਹੀਂ ਅੱਜ ਭਰ ਕੇ ਨੋਟਾਂ ਦਾ ਡੱਬਾ ਆਏ ਨੇ। ਇਹੋ ਜਿਹੀ ਗੱਲ ਨਹੀਂ। ਮੇਰੇ ਕਹਿਣ ਤੋਂ ਭਾਵ ਇਹ ਹੈ ਕਿ ਕੇਵਲ ਤੇ ਕੇਵਲ ਕਹਿਣ ਤੇ ਜ਼ੋਰ ਹੈ, ਵਿਚਾਰ ਦਾ ਕੋਈ ਨਹੀਂ। ਆਹ ਨੁਕਤਾ, ਕੇਵਲ ਕਹਿਣ ਤੇ ਜ਼ੋਰ ਹੈ ਸਾਡੇ ਹੋ ਗਏ। ਹਿੰਦੂ ਧਰਮ ਦੇ 18 ਪੁਰਾਣ, 102 ਉਪਨਿਸ਼ਦ, 27 ਸਿਮਰਤੀਆਂ, 6 ਸ਼ਾਸਤਰ, 4 ਵੇਦਾਂ ਦੇ ਗੁਰਮੁਖੋ ਕਿਤੇ ਇੱਕ ਥਾਂ ਤੇ ਸ਼ਹੀਦ ਲਿਖਿਆ ਮਿਲ ਜਾਏ ਤੇ ਮੈਂ ਇਨਾਮ ਦਿਆਂਗਾ। ਹੁਣ ਮੈਂ ਨਾ 50,000 ਕਹਿਣਾ ਤੇ ਨਾ 1,00,000 ਕਹਿਣਾ, ਮੈਂ ਉਹਨੂੰ ਵੈਸੇ ਤਫਾਤ ਕਰ ਦਿਆਂਗਾ। ਕਿਤੋਂ ਲੱਭ ਕੇ ਦਿਖਾਓ ਆਇਆ ਕਿੱਥੇ ਇਹ ਗੁਰਮੁਖੋ? ਮੈਂ ਕੁਰਾਨ 2 ਵਾਰ ਪੜ੍ਹਿਆ, ਮੇਰੇ ਕੋਲ ਹੁਣ ਵੀ ਕੁਰਾਨ ਦੀਆਂ 2 ਕਾਪੀਆਂ ਨੇ। ਮੈਂ ਪਹਿਲਾਂ ਬੇਨਤੀ ਕੀਤੀ ਹੈ ਆਪਣੇ ਧਰਮ ਦੇ ਦੂਜੇ ਧਰਮਾਂ ਨੂੰ ਪੜ੍ਹੋ ਤਾਂ ਕਿ ਪਤਾ ਚੱਲੇ ਕਿ ਸਾਡੇ ਧਰਮ ਵਿੱਚ ਬਾਕੀ ਦੇ ਧਰਮਾਂ ਨੂੰ ਵਾਧਾ ਕੀ ਹੈ। ਮੈਂ ਸਿੱਖਾਂ ਦਾ ਪੁੱਤਰ ਹਾਂ ਪਰ ਮੈਂ ਸਾਈ ਧਰਮ ਦੀ ਸਮੁੱਚੀ ਐਜੂਕੇਸ਼ਨ ਅੱਖਰ ਅੱਖਰ ਤੱਕ ਮੈਂ ਪੜ੍ਹਿਆ, ਅੱਖਰ ਅੱਖਰ ਤੱਕ। ਮੈਂ 4 ਇਹਨਾਂ ਦੀਆਂ ਘੁੰਡੀਆਂ ਫੜੀਆਂ ਨੇ ਸਾਈਆਂ ਦੀਆਂ। ਮੇਰਾ ਚੈਲੰਜ ਇਹ ਵੀ ਮੈਨੂੰ 20 ਸਾਲਾਂ ਤੱਕ ਜਵਾਬ ਦੇ ਦੇਣ ਤੇ ਮੈਂ ਇਹਨਾਂ ਦਾ ਧੰਨਵਾਦ ਕਰਾਂਗਾ। ਇੰਨੇ ਵੀਕ ਪੁਆਇੰਟ ਨੇ ਇਹ ਸ਼ਹੀਦ ਲਫ਼ਜ਼ ਗੁਰਮੁਖੋ ਕੁਰਾਨ ਦੇ ਵਿੱਚ 35 ਵਾਰ ਆਇਆ। ਇਹ ਲਫ਼ਜ਼ ਹੈ ਸ਼ਹਾਦਤ, ਸ਼ਹੀਦ ਨਹੀਂ ਸ਼ਹਾਦਤ। ਸ਼ਹਾਦਤ ਦੇ 2 ਅਰਥ ਨੇ, ਇੱਕ ਗਵਾਹੀ, ਜਿਵੇਂ ਆਪਾਂ ਕਹਿੰਦੇ ਫਲਾਣੇ ਨੇ ਮੇਰੇ ਸ਼ਹਾਦਤ ਦਿੱਤੀ, ਆਪਾਂ ਸਾਰੇ ਜਾਣਦੇ ਹਾਂ। ਦੂਜਾ ਸ਼ਹਾਦਤ ਅਰਥ ਹੁੰਦਾ ਹੈ ਜਿਹੜਾ ਸੱਚ ਤੋਂ ਆਪਣਾ ਆਪਾ ਕੁਰਬਾਨ ਕਰਦੇ। ਇਹ ਨਹੀਂ ਵੀ ਚਾਚੇ ਦੇ ਪੁੱਤ ਨੂੰ ਤਾਏ ਦਾ ਪੁੱਤ ਮਾਰਦੇ ਤੇ ਆਪਾਂ ਫੋਟੋ ਲਵਾ ਦਈਏ ਗੁਰਦੁਆਰੇ, ਉਹ ਸ਼ਹੀਦ ਨਹੀਂ। ਵੇਖਣਾ ਵੀ ਜਿਹੜਾ ਜਿਹਨੇ ਕਰਮ ਕੀਤਾ ਉਹਦੇ ਪਿੱਛੇ, ਉਹਦੇ ਮਰਨ ਦੇ ਪਿੱਛੇ ਕਾਰਨ ਕੀ ਸੀ। ਬਾਬਾ ਦੀਪ ਸਿੰਘ ਨੂੰ ਅਸੀਂ ਪਤਾ ਸਭ ਤੋਂ ਕੌਮੀ ਵੱਡਾ ਸ਼ਹੀਦ ਕਿਉਂ ਕਹਿੰਦੇ ਆ? ਬਾਬਾ ਦੀਪ ਸਿੰਘ ਨੇ ਇਹ ਅਰਦਾਸ ਕੀਤੀ ਵੀ ਗੁਰੂ ਰਾਮਦਾਸ ਪਾਤਸ਼ਾਹ ਇਹ ਸਿਰਫ ਤੇਰੀ ਮਾਨਤ ਹੈ, ਮੈਂ 5 ਪਿਆਰਿਆਂ ਦੇ ਕੋਲ ਅੰਮ੍ਰਿਤ ਛਕਦਿਆਂ ਇਹ ਸਿਰ ਉਹਨਾਂ ਨੂੰ ਅਰਪਣ ਕੀਤਾ ਸੀ ਤੇ ਜਿੰਨਾ ਚਿਰ ਦੁਸ਼ਟਾਂ ਨੂੰ ਮੈਂ ਹਰਿਮੰਦਰ ਸਾਹਿਬ ਚੋਂ ਕੱਢਦਾ ਨਹੀਂ ਓਨੇ ਚਿਰ ਮੈਨੂੰ ਸਰੀਰ ਨਹੀਂ ਛੱਡਣਾ ਤੇ ਮੇਰੀ ਨਿੱਜੀ ਕੋਈ ਮੰਗ ਨਹੀਂ, ਤੇਰੇ ਘਰ ਵਿੱਚ ਦੁਸ਼ਟ ਨਾ ਰਹਿਣ ਤੇ ਮੇਰਾ ਭਾਵੇਂ ਸੀਸ ਲੱਗ ਜਾਏ, ਆਪਣੀ ਕੋਈ ਮੰਗ ਨਹੀਂ ਉਸ ਗੁਰੂ ਕੋਲ ਲਾਲ ਦੀ। ਇਸ ਕਾਰਨ ਕਰਕੇ ਆਪਾਂ ਕਹਿੰਦੇ ਸ਼੍ਰੋਮਣੀ ਸ਼ਹੀਦ ਬਾਬਾ ਦੀਪ ਸਿੰਘ ਦੀ ਸ਼ਹਾਦਤ ਦੇ ਅਰਥ ਨੇ ਜਿਹੜਾ ਸੱਤ ਵਾਸਤੇ ਆਪਣਾ ਆਪਾਂ ਕੁਰਬਾਨ ਕਰਦੇ। ਮੈਂ ਤੁਹਾਡੇ ਨਾਲ ਗੱਲ ਸਾਂਝੀ ਕਰਨ ਲੱਗਾ, ਤੁਹਾਨੂੰ ਬੜੀ ਅਜੀਬੋ ਗਰੀਬ ਲੱਗੇਗੀ ਕਿ ਹੈ ਸੱਚੀ। ਪੰਜਾਬੀ ਯੂਨੀਵਰਸਿਟੀ ਦੇ ਕਵਰ ਅਜੀਤ ਸਿੰਘ ਨੇ ਇੱਕ ਪੁਸਤਕ ਲਿਖੀ ਹੈ ਪਹਿਲਾ ਸਿੱਖ ਸ਼ਹੀਦ। ਉਹਨੇ PhD ਕੀਤੀ, ਡਾਕਟਰ ਦੇ ਨਾਲ ਨਾਲ ਲੱਗਾ। ਮੈਂ ਖੁਦ ਪੜ੍ਹ ਕੇ ਹੈਰਾਨ ਹੋ ਗਿਆ ਤੇ ਤੁਹਾਨੂੰ ਵੀ ਇਹ ਗੱਲ ਹੈਰਾਨੀ ਵਾਲੀ ਲੱਗੇਗੀ। ਜਦੋਂ ਗੁਰੂ ਨਾਨਕ ਪਾਤਸ਼ਾਹ ਮੱਕੇ ਗਏ ਨੇ ਨਾ, ਉੱਥੇ ਉਹਨਾਂ ਦੀਆਂ ਉਹਨਾਂ ਦੇ ਮੁਸਲਮਾਨ ਭਰਾਵਾਂ ਦੇ 2 ਧਾਰਮਿਕ ਆਗੂ ਨਾਲ ਚਰਚਾ ਹੋਈ। ਇੱਕ ਦਾ ਨਾਮ ਹੈ ਬਾਵਲ ਹੱਕ ਤੇ ਦੂਜੇ ਦਾ ਨਾਮ ਹੈ ਰੁਕਨਦੀਨ। ਆਪਾਂ ਹੁਣ ਜਨਮ ਸਾਖੀਆਂ ਨਹੀਂ ਪੜ੍ਹਦੇ, ਆਪਣੇ ਕੋਲ ਤੁਹਾਨੂੰ TV ਬਿਮਾਰੀ ਚਿੰਬੜ ਗਈ, ਸਾਨੂੰ ਨਾ ਇੱਕ ਸੁਣਨ ਦੇਵੇ ਨਾ ਖਿਣ ਦੇਵੇ। ਕਿਤੇ TV ਆ, ਕਿਤੇ ਕ੍ਰਿਕਟ ਦਾ ਮੈਚ ਆ ਗਿਆ, ਕੌਣ ਪੋਥੀਆਂ ਪੜ੍ਹਦਾ ਤੇ ਕੌਣ ਸੁਣਦਾ। ਜਨਮ ਸਾਖੀ ਦੇ ਵਿੱਚ ਮੈਂ ਇਹ ਪੜ੍ਹਿਆ, ਹੋਰਨਾਂ ਗ੍ਰੰਥਾਂ 'ਚ ਮੈਂ ਪੜ੍ਹਿਆ, ਪਰ ਜਨਮ ਸਾਖੀ ਪਤਾ ਨਹੀਂ ਮੇਰੀ ਮਾਂ ਨੇ ਮੈਨੂੰ ਕਿੰਨੀ ਕੁ ਵਾਰ ਪੜ੍ਹਾਈ।
ਉੱਥੇ ਲਿਖਿਆ ਜੀ ਗੁਰੂ ਨਾਨਕ ਪਾਤਸ਼ਾਹ ਨੂੰ ਮੱਕੇ ਗਏ ਨੇ ਨਾ ਤੇ ਗੁਰੂ ਨਾਨਕ ਪਾਤਸ਼ਾਹ ਦੇ ਜੀਵਨ ਤੋਂ ਇੰਨੇ ਪ੍ਰਭਾਵਿਤ ਹੋਏ ਉਹ ਮੁਸਲਮਾਨ ਭਰਾ ਕਹਿਣ ਲੱਗੇ ਵੀ ਬਾਬਾ ਨਾਨਕਾਂ ਤੂੰ ਸਾਡਾ ਅਸੀਂ ਤੇਰੇ ਸਾਡੇ ਤੇ ਇਹ ਕਿਰਪਾ ਕਰ ਸਾਨੂੰ ਉਹ ਚੀਜ਼ ਦੇ ਜਿਹੜੀ ਸਾਡੀ ਲੋਕ ਦੇ ਪਲੋਕ ਵਿੱਚ ਮਦਦ ਕਰੇ ਨਾ ਉਹਨਾਂ ਦਾ ਮੈਂ ਫਿਰ ਰਿਪੀਟ ਕਰਾਂ ਇੱਕ ਦਾ ਨਾਮ ਬਾਬਲ ਹੱਕ ਹੈ ਤੇ ਦੂਜੇ ਦਾ ਨਾਮ ਰੁਕਨਦੀਨ ਮੈਂ ਗੱਲ ਕਰ ਰਿਹਾ ਸ਼ਹਾਦਤ ਬਾਰੇ ਬਾਬਲ ਹੱਕ ਨੂੰ ਕਹਿਣ ਲੱਗੇ ਜਿਹੜੀ ਬਾਬਲਪੁਰ ਰਿਆਸਤ ਹੈ ਨਾ ਪਾਕਿਸਤਾਨ ਚ ਗੰਗਾ ਨਗਰ ਨੂੰ ਬਿਲਕੁਲ ਸਾਹਮਣੇ ਇੱਕ ਆਪਾਂ ਲਫ਼ਜ਼ ਕਰਦੇ ਹਾਂ ਉੱਚਦਾ ਪੀਰ ਆਪਾਂ ਸੁਣਦੇ ਆਮ ਕਰਕੇ ਜਦੋਂ ਪੋਹ ਦੇ ਮਹੀਨੇ ਚ ਢਾਡੀ ਰਾਗੀ ਕਥਾ ਕਰਦੇ ਨੇ ਨਾ ਦਸਮ ਪਾਤਸ਼ਾਹ ਦੀ ਜਦੋਂ ਚਮਕੌਰ ਦੇ ਜੰਗ ਤੋਂ ਬਾਅਦ ਨਿਕਲੇ ਮਾਛੀਵਾੜੇ ਦੇ ਜੰਗਲ ਨੂੰ ਗਏ ਤੇ ਆਪਾਂ ਪੜ੍ਹਦੇ ਹਾਂ ਉੱਚਦੇ ਪੀਰ ਬਣ ਕੇ ਨਿਕਲੇ ਕਥਾ ਕਿਹੋ ਜਿਹਾ ਵਿਸ਼ਾ ਵੀ ਪੁਆਇੰਟ ਚੋਂ ਪੁਆਇੰਟ ਮਿਲਦਾ ਹੈ ਗੁਰੂ ਨਾਨਕ ਗੁਰੂ ਗੋਬਿੰਦ ਸਿੰਘ ਦੇ ਉੱਚਦਾ ਪੀਰ ਬਣਨ ਦਾ ਕਾਰਨ ਇਹ ਸੀ ਵੀ ਜਿਹੜੇ ਮੁਸਲਮਾਨ ਭਰਾ ਨੇ ਨਾ ਉਹ ਆਪਣੀਆਂ ਲਵਾਂ ਆਮ ਕਮਾਉਂਦੇ ਨੇ ਮੁੱਛਾਂ ਦਾੜੀਆਂ ਰੱਖਦੇ ਨੇ ਕਈ ਮਨਾਉਂਦੇ ਕਿ ਰੱਖਦੇ ਨੇ ਉੱਚਦੇ ਪੀਰ ਬਣਨ ਦਾ ਕਾਰਨ ਜਦੋਂ ਗੁਰੂ ਨਾਨਕ ਪਾਤਸ਼ਾਹ ਨੂੰ ਬਾਬਲ ਹੱਕ ਮਿਲਿਆ ਤੇ ਗੁਰੂ ਪਾਤਸ਼ਾਹ ਕਹਿਣ ਲੱਗੇ ਰੋਮਾਂ ਦੀ ਬਿਰਦੀ ਨਾ ਕਰੀ ਉੱਚਦੇ ਪੀਰ ਆਪਣੀ ਸਰੀਰ ਦਾ ਇੱਕ ਰੋਮ ਨਹੀਂ ਕੱਟਦੇ ਉਹਨਾਂ ਦੀ ਮੁੱਛਾਂ ਦਾੜੀ ਸਭ ਧੁੰਦੀਆਂ ਨੇ ਇਸ ਕਰਕੇ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਨੇ ਉਹਨਾਂ ਦਾ ਲਿਬਾਸ ਤਾਂ ਧਾਰਿਆ ਵੀ ਸ਼ੱਕ ਨਾ ਪਵੇ ਕਿਉਂਕਿ ਇਹਨਾਂ ਦੀ ਦਾੜੀ ਮੁੱਛਾਂ ਵੀ ਹੈ ਦਾੜਾ ਵੀ ਹੈ ਬਾਕੀ ਦੇ ਮੁਸਲਮਾਨ ਪੀਰਾਂ ਦੀਆਂ ਮੁੱਛਾਂ ਆਮ ਕੱਟੀਆਂ ਜਾਂ ਲਵਾਂ ਕੱਟੀਆਂ ਕਹਿੰਦੇ ਨੇ ਇੱਕ ਕਹਿਣ ਲੱਗੇ ਵੀ ਮਹਾਰਾਜ ਮੇਰੇ ਤੇ ਕਿਰਪਾ ਕਰੋ ਗੁਰਦੇਵ ਕਹਿੰਦੇ ਵੀ ਇੱਕ ਤਾਂ ਤੂੰ ਆਪਣੇ ਰੋਮਾਂ ਦੀ ਬਦਬੀ ਨਾ ਕਰੀ ਇੱਕ ਜਪਜੀ ਸਾਹਿਬ ਦਾ ਪਾਠ ਕਰਿਆ ਕਰ ਤੇ ਅਸੀਂ ਤੇਰੀ ਪ੍ਰਲੋਕ ਵਿੱਚ ਬਾਹ ਫੜਾਂਗੇ ਤੁਸੀਂ ਸੁਣ ਕੇ ਹੈਰਾਨ ਹੋ ਜੂ ਕਿ ਆਪਾਂ ਸਾਰੇ ਸਿੱਖ ਭਰਾ ਬੈਠੇ ਹਾਂ ਅੱਜ ਤੱਕ ਬਾਬਲਪੁਰ ਦੀ ਗੱਦੀ ਦਾ ਜਿਹੜਾ ਪੀਰ ਬਣਦਾ ਉਹਨੂੰ ਜਪਜੀ ਸਾਹਿਬ ਕੰਠ ਹੁੰਦਾ ਤੇ ਨਮਾਜ਼ ਤੋਂ ਪਹਿਲਾਂ ਜਪਜੀ ਸਾਹਿਬ ਦਾ ਪਾਠ ਕਰਦਾ ਜੇ ਅੱਜ ਤੱਕ ਮੁਸਲਮਾਨ ਹੁੰਦਿਆਂ ਬਾਬਲਪੁਰ ਦਾ ਉੱਚਦਾ ਪੀਰ ਜਿਹਨੂੰ ਗੱਦੀ ਦੀ ਜਿਹਨੂੰ ਆਪਾਂ ਪੰਜਾਬੀ ਚ ਕਹਿੰਦੇ ਪੱਗ ਬਣਾਉਂਦੇ ਆ ਉਸ ਥਾਂ ਤੇ ਉਹ ਬੈਂਦਾ ਜਿਹਨੂੰ ਮੂੰਹ ਜਵਾਨੀ ਜਪਜੀ ਸਾਹਿਬ ਦਾ ਪਾਠ ਕੰਠ ਹੋਵੇ ਜਿਹਨੇ ਕਦੇ ਰੋਮਾਂ ਦੀ ਬਦਬੀ ਨਾ ਕਰਾਈ ਹੋਵੇ ਇਸ ਕਾਰਨ ਕਰਕੇ ਉਸ ਥਾਂ ਤੇ ਉਹ ਬੈਂਦਾ ਹੈ ਮੈਂ ਗੱਲ ਸ਼ਾਦ ਦੀ ਕਰਾਂ ਜਿਹੜਾ ਦੂਜਾ ਸੀ ਉਹਦਾ ਨਾਮ ਸੀ ਰੁਕਨਦੀਨ ਉਹ ਕਹਿੰਦਾ ਵੀ ਮੈਨੂੰ ਮਹਾਰਾਜ ਇਹੋ ਜਿਹੀ ਕੋਈ ਚੀਜ਼ ਦੇ ਕੇ ਜਾਓ ਜਿਹੜੀ ਪ੍ਰਲੋਕ ਤੱਕ ਨਾਲ ਨਿਭੇ ਤੇ ਗੁਰਦੇਵ ਨੇ ਕਿਹਾ ਜਪਜੀ ਸਾਹਿਬ ਦਾ ਪਾਠ ਕਰਿਆ ਕਰ ਉਹ ਗੁਰਮੁਖੋ ਜਪਜੀ ਦੇ ਇੰਨੇ ਪਾਠ ਕਰਨ ਲੱਗਾ ਵੀ ਅੱਠੇ ਪੈਰ ਜਪਜੀ ਦਾ ਸਭ ਦਾ ਪਾਠ ਅੱਠੇ ਪੈਰ ਲੱਗਾ ਰਹਿ ਮੁਸਲਮਾਨ ਭਾਈ ਤੁਸੀਂ ਸੁਣ ਕੇ ਹੈਰਾਨ ਹੋ ਜਾਓਗੇ ਅਸੀਂ ਇਤਿਹਾਸ ਵਿੱਚ ਪੜ੍ਹਦੇ ਹਾਂ ਵੀ ਭਾਈ ਤਾਰੂ ਸਿੰਘ ਦੀ ਖੋਪੜੀ ਲੱਥੀ ਔਰ ਖੋਪੜੀ ਲੱਥਣ ਤੋਂ ਬਾਅਦ 21 ਦਿਨਾਂ ਤੋਂ ਬਾਅਦ ਉਹਨਾਂ ਸਰੀਰ ਛੱਡਿਆ ਇਹ ਆਪਾਂ ਪੜ੍ਹਦੇ ਹਾਂ ਇਤਿਹਾਸ ਭਾਈ ਤਾਰੂ ਸਿੰਘ ਬਾਰੇ ਗੁਰਮੁਖੋ ਰੁਕਨਦੀਨ ਜਪਜੀ ਸਾਹਿਬ ਦਾ ਪਾਠ ਕਰਦਾ ਉਹਨੂੰ ਜਪਜੀ ਸਾਹਿਬ ਦਾ ਪਾਠ ਕਰਨ ਕਰਕੇ ਰੋਜ਼ਾਨਾ ਗਲੇ ਤੱਕ ਰੇਤ ਵਿੱਚ ਦੱਬਦੇ ਨੇ ਵੀ ਪਾਠ ਛੱਡਦੇ ਕਹਿੰਦਾ ਮੈਂ ਨਹੀਂ ਛੱਡਣਾ ਔਰ ਗੁਰਮੁਖੋ 21 ਦਿਨਾਂ ਤੋਂ ਬਾਅਦ ਉਹਦਾ ਸਿਰ ਉਹਨਾਂ ਨੇ ਕਰਮ ਕਰ ਦਿੱਤਾ ਵੀ ਤੂੰ ਜਪਜੀ ਸਾਹਿਬ ਦਾ ਪਾਠ ਕਿਉਂ ਕਰਦਾ ਉਹਨੂੰ ਸਿੱਖ ਸ਼ਹੀਦ ਤਾਂ ਕਿਹਾ ਗਿਆ ਕਿਉਂਕਿ ਉਹਨੇ ਬਾਣੀ ਵਾਸਤੇ ਕੁਰਬਾਨੀ ਦਿੱਤੀ ਹੈ ਜਪਜੀ ਸਾਹਿਬ ਵਾਸਤੇ ਇਸ ਕਰਕੇ ਉਹਨੂੰ ਕਹਿੰਦੇ ਨੇ ਪਹਿਲਾ ਸਿੱਖ ਸ਼ਹੀਦ ਅਕੋਰਡਿੰਗ ਟੂ ਪੰਜਾਬੀ ਯੂਨੀਵਰਸਿਟੀ ਲਿਖਤ ਭਾਈ ਕੰਵਰ ਅਜੀਤ ਸਿੰਘ ਦੂਸਰਾ ਜਦੋਂ ਬਾਬਰ ਨੇ ਹਮਲਾ ਕੀਤਾ ਹੈ ਲਾਹੌਰ ਉੱਪਰ ਅਜਾੜਿਆ ਇਹਨੂੰ ਇੱਕ ਭਾਈ ਤਾਰੂ ਨਾਮ ਦਾ ਜ਼ਿਕਰ ਤਾਰੂ ਨਾਮ ਦੇ ਬੜੇ ਸਿੱਖ ਆਏ ਨੇ ਇਤਿਹਾਸ ਵਿੱਚ ਲੰਮਾ ਚੌੜਾ ਇਹਨਾਂ ਇਤਿਹਾਸ ਤਾਰੂ ਇੱਕ ਨਹੀਂ ਕਈ ਤਾਰੂ ਨੇ ਜਿਨ੍ਹਾਂ ਦਾ ਇਤਿਹਾਸ ਵੀ ਨਾ ਇੱਕ ਤਾਰੂ ਕੋਪ ਤੋਂ ਹੈ ਤੁਹਾਡੇ ਇਲਾਕੇ ਦਾ ਬਟਾਲੇ ਦੀ ਘਟਨਾ ਹੈ ਬਾਪ ਦਾ ਰਾਮਗੜੀਆ ਤਰਖਾਣ ਸਿੱਖ ਸੀ ਉਹਦੇ ਘਰ ਔਲਾਦ ਨਹੀਂ ਸੀ ਪੈਦੀ ਇਹ ਇਤਿਹਾਸ ਦੀ ਘਟਨਾ ਤੁਹਾਡੇ ਬਟਾਲੇ ਦੀ ਗੱਲ ਜੇ ਭਾਈ ਮਨੀ ਸਿੰਘ ਲਿਖੀ ਸਿੱਖਾਂ ਦੀ ਭਗਤ ਮਾਲਾ ਵਿੱਚ ਭਾਈ ਗੁਰਦਾਸ ਨੇ ਜ਼ਿਕਰ ਕੀਤਾ ਤਾਰੂ ਕੋਪ ਤਾਰਿਆ ਉਹਦਾ ਪਿਓ ਗੁਰੂ ਨਾਨਕ ਪਾਤਸ਼ਾਹ ਦੇ ਕੋਲ ਇੱਥੇ ਲੈ ਕੇ ਆਇਆ ਸ਼ਿਵਰਾਤਰੀ ਦੇ ਮੇਲੇ ਦੀ ਪਾਤਸ਼ਾਹ ਤੁਸੀਂ ਪੁੱਤ ਦਿੱਤਾ ਸੀ ਤੇ ਕਿਰਪਾ ਕੀ ਤੁਹਾਡਾ ਪਾਤਸ਼ਾਹ ਮਾਨ ਸਾਂਭੋ ਮੈਂ ਨਮਸਕਾਰ ਕਰਾਂ ਉਸ ਸਿੱਖ ਨੂੰ ਨਮਸਕਾਰ ਗੁਰੂ ਨਾਨਕ ਨੂੰ ਕਹਿੰਦੇ ਭਾਈ ਤਾਰੂ ਵੇਖਣਾ ਵੀ ਤੂੰ ਪੱਕਾ ਕੱਚਾ ਇਉਂ ਕਰ ਬਾਲਣ ਇਕੱਠਾ ਕਰ ਉਹਨੇ ਬਾਲਣ ਇਕੱਠਾ ਕੀਤਾ ਅੱਗ ਲਾਈ
गुरमुख अग दे ढेर दे विचों उमड़ के नौ पर नौ निकलिया। ये बटाले की घटना जी तारू पुरपुर का नाम सी बाबर ने अग लाई ये खूह चो पानी दी बाल्टियां कढ के अग बुझाई जांदा है। सैनिकां ने आख्या भी तेनू गभरूआ पता होना चाहिए भी बाबर ने अग लाई। बाबर ने कहन लगा पता करके तो मैं पानी पाउणा। क्यों भाई क्यों पाउणा? कहिंदा तुसीं बाबर दे हो, मैं बाबे दा हां। बाबदियां दे काम दा ड्यूटी अग लाउण दी ते बाबे दे काम है अग बुझाउण दी। तुसीं अग लाई चलो, मैं बुझाई चलांगा। और गुरमुखो उह दूजा शहीद होया जिहनूं लाहौर विच इस अग बुझाउण करके ज्यौंदे नूं अग विच पा के सुट्टिया गया। इह दूजा भाई तारू है। इसे तरह गुरमुखड़ा गुरु का सिख है, ओदी जिंद जान गुरुद्वारा है जिन्हों आप धर्मशाला कहने। क्यों? गुरु नानक पातशाह का निशन सी कर कर अंदर धर्मसाल होवे कीर्तन सदा वसोआ। धर्मशाल तो अर्थ होंदा धर्म वाला, धर्म का घर जिथे बच्चे पढ़ते उन्होंने कहिंदे पाठशाला। जिथे गऊआं की सेवा संभाल की उन्होंने कहिंदे ने गऊशाला। जिथे विद्या पढ़ाई जाती कहते विद्यालय। इस प्रकार जिथे धर्म की गल चले कहते धर्मशाला। यह गुरु नानक पातशाह का मिशन सी कर कर अंदर धर्मसार बने। इहदा पिछोकड़ मैं बेनती करा आपां गुरपुरबां दे मौके ते पटाके चलाउने। मैं खुद ये उल्ट सा मैं चंगा नहीं लगता पर इतिहास पढ़िया तो हम मेरी जबान बंद होगी इस पक्षों रोकण तो रोकण तो। जिथे गुरु नानक पातशाह का अवतार होया ना वो थां ते राय बलार ने बाबे कल्याण राय गुरु नानक पातशाह के पिता घर पासे बना दिता। और उस थां ते धर्मशाला राय बलार ने बनाई। जिदन गुरु नानक पातशाह का अवतार दिहाड़ा आता सी ना मैं पढ़ के हैरान हो गया। तुसी भी पढ़ना बेशक। अवतार दिहाड़े वाले दिन राय बलार सात तोपां दे फैर करदा सी उस थां ते कदकदी पूर्णमाशी। यह गुरपुरब मनाउण दी मर्यादा जिहड़ी है ना राय बलार ने ननकाणा साहब तों आरंभ कीती। और गुरमुखो उस थान से गुरु का सिख जिहड़ा क्योंकि जिथे जाए बह मेरा सतगुरु सो थान सुहावा राम राजे गुरसिखी सो थान भालिया लै धूर मुख लावा। यह गल मैं थान थान ते रोजाना मेरा विहार बन गया। गुरमुख धर्म कोई माड़ा नहीं। जदों कोई भी धर्म आरंभ होता उदों धर्मी पुरश धर्म आरंभ करते ने ते समय दे नाल गुरमुख जो धर्म धर्म के ठेकेदारां कोल आ जो धर्म का बेड़ा गर्क कर देते हैं। यह सच जे ते कौड़ा जे। दुनिया का कोई धर्म तुसीं मेरे नाल वेख मैं 147 धर्मां नूं माड़ा मोटा पढ़िया है। कोई भी धर्म कढ़ो कोई माड़ा नहीं। लेकिन समय के मुताबिक धर्मी बंदियां कोल धर्म के ठेकेदारां ने धर्म खो लिया उन्हां लोकां नूं गुमराह करके अपने दुकानां बना लईआं। जिवें हुण साडे काम चलिया ना मैं खुद ग्रंथी हाँ मेरी रोजी रोटी ना चाहे वह किवें जदों असीं अरदास करदे हां एक नवा काम चलिया जे बाबा अरदास हाथ ढिले रखदा ते मुड़ के आप 100 ते 50 दे नोट पाउने हां। यह नवा काम चलिया मैं खुद बेनती करदा मैं खुद ग्रंथी हाँ मेरी इन्हां च रोजी रोटी है। पर वह अरदास प्रवान नहीं हुंदी। प्रवान तां नहीं कि बाबे का ख्याल तां पैसे भी डिगना पैण जे डिग पे ते प्रधान ने कहना गोल च पा दे जेड़े हाथ ने मेरे जेड़े थले डिगे प्रधान दे जां गोल गुरुद्वारे वालिआं दे। सब तो पहली है मैं नहीं कहिंदा गुरु गोबिंद सिंह दे बोल ने एक चित जे एक छिन त्यायो काल फास के बीज नायो। ये गुरु गोबिंद सिंह पातशाह गरंटी देंदे ने। अजकल नवां कम चलिया गरंटी ते वारंटी। गुरु गोबिंद सिंह सच्चे पातशाह कहिंदे गुरमुखा जे अपनी जिंदगी च कदे एक छिन भी जुड़ जाए तू 84 दे गेड़े च नहीं आएगा।
अपने को एक एक टाइम है अरदास मौके इकट्ठे होने का उदो भी कोई तो कहता भी बाबे के मूह अगे स्पीकर लाओ भी जो स्पीकर नहीं लगा तो पता रब न अरदास सुननी कि नहीं सुननी जे कि स्पीकर खराब हो जाए प्रबंधकों का जो मौका मिले तो बाजे वाले झटका दे तेरा बेड़ा गर्क हो जाए साड़ी तो अरदास ही नहीं गांह गई लेकिन स्पीकर नहीं होता उदो अरदास कौन करता उदो कौन सुनता असि गुरु के सिख साडा कर्म है गुरबाणी विचारना गुरबाणी कहती मुला मनारे क्या चढ़े साइना बहरा हो कारण तू वांग दे दिल ही पीतल जोए ये गुरु ग्रंथ साहिब जी पातशाह की बाणी जे मुला क्योंकि जेडे मुसलमान भरा ने चढ़ के ना मनारे से आवाज देते हैं भी आओ नमाज पढ़िए अल्लाह अकबर कहते हैं गुरु ग्रंथ साहिब जी पातशाह कहते मौलवी मीह पैंदा है चबारे ते की चढ़ना राज पैर तल गया कि मणकट टुट जूगा थले ठिक पेगा जेडे अल्लाह नूं आवाज मारनी वो अल्लाह तेरे हिरदे दे अंदर है आप जो कुछ कर रहे हैं ना आप विखाले लिए करते हैं धर्म विखाला नहीं धर्म धारण का नाम है रिलीजन लफ्ज़ है अंग्रेजी च री का अर्थ है दोबारा लैजन कहते हैं जोड़ना जेड़ा टूटी आत्मा नूं परमात्मा नाल जोड़े भावे ईसाई धर्म भावे मुसलमान धर्म भावे को होर धर्म गुरमुखो हर धर्म ही चंगा है शर्त यह है वो टूटी आत्मा नूं परमात्मा नाल जोड़े फिर आपां सिख कहिंदे कि सिख धर्म बड़ा महान है बाकी दे कहिंदे साडा धर्म महान है लेकिन गुरु पंचम पातशाह ने एक सांझी गल कीती है सारियां दे पल्ले बन्नण वाली कहिंदे सर्व धर्म है श्रेष्ठ धर्म हर को नाम जाप निर्मल कर सारे धर्मों चो महान धर्म केड़ा है गुरु कहिंदे ने एक धारी दा नाम जाप एक नाल काम भी ने कर जिन्हों अंग्रेजी क्या ट्रस्ट इन गाड एंड डू दी राइट रब ते विश्वास कर नाल काम ने कर ते साडी ता अवस्था है मैं मंजी साहब जिक्र कीता सी 2 तरीक नूं ਉਹ ਇਹ ਜ਼ਿਕਰ ਕੀਤਾ ਸੀ ਇਸੇ ਗੱਲ ਤੇ ਪੂਜਾ ਕਰਦਾ ਸੰਸਾਰ ਉਤੋਂ ਉਤੋਂ ਰੱਬ ਵੀ ਕਰਦਾ ਅਤਵਾਰ ਉਤੋਂ ਉਤੋਂ ਮਿਲੇ ਜੇ ਰਿਸ਼ਵਤ ਇਮਾਨਦਾਰ ਬਣ ਕੇ ਲੈ ਲਈਏ ਤੇ ਕਰੀਏ ਇਨਕਾਰ ਉਤੋਂ ਉਤੋਂ ਇਹ ਮੈਂ 2 ਤਰੀਕ ਨੂੰ ਬੋਲਿਆ ਸੀ ਮੰਜੀ ਸਾਹਿਬ ਤੇ ਉਦੋਂ ਮੇਰੀ ਡਿਊਟੀ 2-3 ਨੂੰ ਪੰਕਤੀਆਂ ਮੈਂ ਦੁਬਾਰਾ ਰਿਪੀਟ ਕਰਾਂ ਗੱਲ ਕਿਉਂ ਨਹੀਂ ਬਣਦੀ ਮੇਰਾ ਕਹਿਣ ਦਾ ਭਾਵ ਹੈ लिखिया सी पूरा करदा संसार उत्तों उत्तों विखाले मात्र इहदी जे धारण देखणी है ना इत्थे वेख ली आपां हुण आपां आ रहे मत्था टेक रहे हां ना ते जे इत्थे बंदे ना ना होए आप मत्था नहीं टेकणा आपां बंदा मत्था टेकदे लोकां नूं विखाल के जे मत्था नहीं टेके ते कहणा फलाने मत्था नहीं टेकिया असीं विखा के मत्था नहीं टेकणा इह बड़ी सिंपल गल ते आपां सारे किसे नूं ना की अपने अंदर झाती मारीए जे तो दुआन चलता तो बंदे बैठे तो आप नक रगना बड़े गुरमुख पढ़ते हैं तो जे कोई ना ना हो मथा तो टेकना गुरु आप गुरु थोड़ा टेकता तेरे टेकते बंद एक होर मैं सादी जी गल करना कि सरपंच की बेबे मरी हो पाँ के नोट हो क्योंकि उन्होंने पता चले भी आ पाँ का फलाना दे गया तो हो गए भी नवे तो जे कि गरीब की मर जाए तो कहते टुटा है ये गुरु नहीं असं बंद मथा टेकते बंद पर भुल जाने अंदरों अंदर अगों देखे पिछों देखे तो आवे धर्म कोई माड़ा नहीं गुरु कृपा करे सानू ठेके तरह तो बचा ले होर दी गल छड़ो प्रोग्राम तुसी देंदे हो ते कहिंदे ज्ञानी जी किन्नी भेटा ते ज्ञानी जी होगी ना सैट दे उहने कहना भी आ जाऊंगा नहीं ते कहना मेरी तबीयत खराब है ज्ञानी नूं गोली वज जांदी है तबीयत खराब क्योंकि ठेका सेट नहीं हुआ मैं बार बार एक सख्त तां बोलदा ओ गुरमुखो साडा काम गुरमत प्रचार करना को देन जोगा ते कोई नहीं देन जोगा भाई मरदाने ने 52 साल कीर्तन किया उन्हें ठेका नहीं जी किया भाई गुरदास की थां ते एक दिन मैं अपने लड़के नूं कहा मैं कहा काका जिहड़ी मैं मरदी नहीं तू मेरे मरण तो बाद मैं कहा जैब कर मेरी फोटो लवा दी अपने पुत नूं कहा डॉक्टर है ते नाल ही मैं गल कट के आख्या मैं आख्या पुत्रा मेरी गल नहीं बननी मेरी फोटो लगनी नहीं वो बेचारा चुप उन्हें ना मैनू आ देना ना मैं आपे पहला आ गया मुड़ के ना मैं आख्या पुत्रा मेरी फोटो लवा दी वो चुप मुड़ के मैं क्या मेरी नहीं लगनी क्यों
ਮੈਨੂੰ ਭਾਵੇਂ ਸ਼੍ਰੋਮਣੀ ਕਮੇਟੀ ਨੇ ਭਾਈ ਗੁਰਦਾਸ ਵਾਲੀ ਪੱਗ ਬਣਾਈ ਹੈ ਬਾਬੇ ਬੁੱਢੇ ਵਾਲੀ ਪਰ ਗੁਰਮੁਖੋ ਉਹਨਾਂ ਨੇ ਗੁਰੂ ਨਾਲ ਠੇਕਾ ਨਹੀਂ ਸੀ ਕੀਤਾ ਅੱਜ ਠੇਕਾ ਹੋ ਗਿਆ ਤੁਸੀਂ ਗੁਰੂ ਅੱਗੇ ਅਰਦਾਸ ਕਰੋ ਮੈਂ ਦਰਦ ਨਾਲ ਕਹਿੰਦਾ ਤੁਹਾਡੇ ਤੇ ਸਾਡਾ ਸਰਤਾਂ ਨਹੀਂ ਪੈਂਦਾ ਵੀ ਸਾਡੀ ਕਰਨੀ ਤੇ ਕਮਾਉਣੀ ਇੱਕ ਨਹੀਂ ਜਿਹੜੀ ਧਰਮ ਦੇ ਪ੍ਰਚਾਰਕ ਆਗੂਆਂ ਦੀ ਇੱਕ ਜੀਵਨ ਹੋਵੇਗਾ ਉਹ ਦੂਜਿਆਂ ਤੇ ਅਸਰ ਪਵੇਗਾ ਸਾਡਾ ਸਰਤਾਂ ਨਹੀਂ ਪੈਂਦਾ ਬੀਬੀ ਗੁਆਂਢੀਆਂ ਦੇ ਵੇਖੇ ਤੇ ਕਹਿੰਦੇ ਧੀ ਅਮਰ ਸ਼ਕ ਤੇ ਆਪਣੀ ਨੂੰਹ ਦੇ ਧੀ ਦੇ ਬਰੋਟੇ ਮੁੰਨੇ ਹੋਏ ਨੇ ਇਹ ਸਾਡੇ ਪ੍ਰਚਾਰਕਾਂ ਦੀ ਹਾਲਤ ਵੇਖਿਆ ਜੇ ਸਾਡੇ ਪ੍ਰਚਾਰਕ ਸਾਨੂੰ ਲੈ ਗਏ ਅਸੀਂ ਗੁਰਦੁਆਰੇ ਤਾਂ ਜਾਂਦੇ ਹਾਂ ਧਰਮਸ਼ਾਲਾ ਤਾਂ ਜਾਂਦੇ ਧਰਮ ਲੈਣ ਕਿਉਂਕਿ ਜੇ ਸਬਜ਼ੀ ਦੀ ਦੁਕਾਨ ਤੇ ਜਾਵਾਂਗੇ ਸਬਜ਼ੀ ਲੈਣ ਜਾਂਦੇ ਹਾਂ ਫਲਾਂ ਦੀ ਦੁਕਾਨ ਤੇ ਜਾਂਦੇ ਫਲ ਉੱਥੇ ਨੇ ਇਹ ਸਾਡਾ ਨਨਕਾਣਾ ਸਭ ਸਾਡੀ ਜਿੰਦ ਜਾਨ ਸੀ ਸਮੇਂ ਦੇ ਨਾਲ ਕਿਉਂਕਿ ਇਹਨੂੰ ਹਜ਼ਾਰਾਂ ਮੁਰੱਬੇ ਸਾਢੇ ਸੱਤ ਹਜ਼ਾਰ ਮੁਰੱਬਾ ਇਹਦੇ ਨਾਂ ਤੇ ਕਿਰਾਇਆ ਰਾਏ ਬਲਾਰ ਨੇ ਅੱਜ ਵੀ ਕਿਤੇ ਪਾਕਿਸਤਾਨ ਜਾਓ ਭਾਵੇਂ ਲੋਕਾਂ ਦਾ ਕਬਜ਼ਾ ਪਰ ਜ਼ਮੀਨ ਤੇ ਅਜੇ ਵੀ ਗੁਰੂ ਨਾਨਕ ਪਾਤਸ਼ਾਹ ਦਾ ਨਾਮ ਬੋਲਦਾ ਜੇ ਬਾਲ ਗੁਰੂ ਨਾਨਕ ਇਸ ਪਾਸੇ ਮੈਂ ਨਾ ਜਾਵਾਂ ਸਮੇਂ ਦੇ ਨਾਲ ਜਦੋਂ 18ਵੀਂ ਸਦੀ ਦਾ ਸਮਾਂ ਆਇਆ ਸਾਡੇ ਸਿੱਖਾਂ ਦੀ ਕਰ ਨਹੀਂ ਸਨ ਅਹਿਮਦ ਸ਼ਾਹ ਅਬਦਾਲੀ ਆਪਣੇ ਸੂਹੇ ਨੂੰ ਪੁੱਛਿਆ ਵੀ ਸਿੱਖਾਂ ਦੇ ਘਰ ਕਿਹੜੇ ਨੇ ਉਹਦੇ ਸੂਹੇ ਨੇ ਆਖਿਆ ਸਿੱਖਾਂ ਦੇ ਘਰ ਘੋੜਿਆਂ ਦੀਆਂ ਕਾਠੀਆਂ ਹਨ ਇਹਨਾਂ ਦੀ ਖੁਰਾਕ ਕੇਵਲ ਤੇ ਕੇਵਲ ਛੋਲੇ ਨੇ ਆਪਾਂ ਇਤਿਹਾਸ ਵਿੱਚ ਪੜ੍ਹਦੇ ਇੱਕ ਮੁੱਠ ਲੰਗਰਾਂ ਦੀ ਖਾ ਕੇ ਇੱਕ ਮੁੱਠ ਛੋਲਿਆਂ ਦੀ ਖਾ ਕੇ ਤੇ ਲੰਗਰਾਂ ਚੋਂ ਤੇਰੇ ਲੰਗਰ ਚੋਂ ਇੱਕ ਮੁੱਠ ਛੋਲਿਆਂ ਦੀ ਖਾ ਕੇ ਮੇਰੇ ਪਾਤਸ਼ਾਹ ਤੇਰਾ ਖਾਲਸਾ ਤੇਰਾ ਧੰਨਵਾਦ ਕਰਦਾ ਹੈ ਇਹ ਸਾਡਾ ਮੂਲ ਸੀ 18ਵੀਂ ਸਦੀ ਦਾ ਸੰਕਟਮਈ ਸਮੇਂ ਤੋਂ ਬਾਅਦ ਮਾਫ ਕਰਨਾ 1780 ਦੇ ਵਿੱਚ ਸਰਦਾਰ ਮਾਨ ਸਿੰਘ ਦੇ ਘਰ ਮਹਾਰਾਜੇ ਰਣਜੀਤ ਸਿੰਘ ਦਾ ਜਨਮ ਹੋਇਆ ਸਾਡੇ ਵਡੇਰੇ ਇਕੱਠੇ ਹੋਏ ਉਹਨਾਂ ਦੇ ਕੋਲ ਮਾਲ ਮੱਤਾ ਆਇਆ ਪੂਜੇ ਉਹ ਜਾਂਦੇ ਨੇ ਆਪਾਂ ਬਾਣੀ ਚ ਪੜ੍ਹਦੇ ਹਾਂ ਆਪਣਾ ਬਗਾਰ ਬਰਾਨਾ ਸਾਡੇ ਆਪਾਂ ਸਾਰੇ ਇੱਕੋ ਜਿਹੇ ਹਾਂ ਪੂਜਾ ਉਹਨਾਂ ਦੀ ਹੁੰਦੀ ਜਿਨ੍ਹਾਂ ਨੇ ਆਪਣਾ ਵਿਗਾੜ ਕੇ ਦੂਜਿਆਂ ਦਾ ਕੁਝ ਕੀਤਾ ਆਪਾਂ ਸਾਰੇ ਆਪਣਾ ਬਣਾਉਣ ਤੱਕ ਸੀਮਤ ਸਮੇਤ ਮੇਰੇ ਆਪਾਂ ਜਿੰਨੇ ਆ ਨਾ ਸਾਡੀ ਸਾਰਿਆਂ ਦੀ ਕੋਸ਼ਿਸ਼ ਮੇਰਾ ਗੁਰ ਸੌਰ ਜੇ ਮੇਰਾ ਬਣ ਜਾ ਲੇਕਿਨ ਪੂਜਿਆ ਉਹਨਾਂ ਨੂੰ ਜਾਂਦਾ ਹੈ ਜਿਨ੍ਹਾਂ ਦੇ ਬਾਰੇ ਗੁਰਬਾਣੀ ਕਹਿੰਦੀ ਆਪਣਾ ਵਿਗਾੜ ਬਰਾਨਾ ਸਾਡੇ ਆਪਣਾ ਵਿਗਾੜ ਕੇ ਦੂਜਿਆਂ ਦਾ ਸਵਾਰਨਾ ਮਹਾਰਾਜੇ ਰਣਜੀਤ ਸਿੰਘ ਦਾ ਰਾਜ ਆਇਆ ਉਹਨੂੰ ਗੁਰੂ ਨੇ ਕਿਰਪਾ ਕੀਤੀ ਦੌਲਤ ਬਖਸ਼ੀ ਉਹ ਨਨਕਾਣਾ ਸਾਹਿਬ ਗਿਆ ਇੱਥੋਂ ਦੀ ਹਾਲਤ ਇਕਨੋਮਿਕਲੀ ਮਾੜੀ ਵੇਖ ਕਰਕੇ ਉਹਦੇ ਮਨ ਨੂੰ ਸੱਟ ਲੱਗੀ ਔਰ ਉਹਨੇ ਹਜ਼ਾਰਾਂ ਦੀ ਗਿਣਤੀ 'ਚ ਗੁਰਮੁਖ ਮਰੱਬੇ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਦੇ ਨਾਂ ਤੇ ਲਵਾ ਦਿੱਤੇ ਜਿਹੜੇ ਆਪਾਂ ਅੰਮ੍ਰਿਤਧਾਰੀ ਸੰਦਾਲੀ ਵਾਲੇ ਕਿਰਪਾਨ ਵਾਲੇ ਸਰਕਾਰ ਇਹਨਾਂ ਦੇ ਖੂਨ ਦੀ ਧਿਆਈ ਸੀ ਇੱਥੇ ਇੱਕ ਨਾਲ ਹੋਰ ਪੁਆਇੰਟ ਦੀ ਮੈਂ ਗੱਲ ਸਾਂਝੀ ਕਰਾਂ ਹੁਣ ਸਾਡੀਆਂ ਬੀਬੀਆਂ ਭੈਣਾਂ ਕੰਨਾਂ ਦੇ ਵਿੱਚ ਜਿਹੜਾ ਗਹਿਣੇ ਪਾਉਂਦੀਆਂ ਨੇ ਨਾ ਇਹ ਸਾਡੇ ਧਰਮ ਦੀ ਆਗਿਆ ਨਹੀਂ ਸੀ ਕਿਉਂਕਿ ਲਿਖਿਆ ਗੁਰੂ ਕਾ ਸਿੱਖ ਨੱਕ ਕੰਨ ਛੇਦੇ ਨਾਹੀਂ ਇਹ ਰਹਿਤਨਾਮੇ 'ਚ ਲਿਖਿਆ ਜੇ ਗੁਰੂ ਕਾ ਸਿੱਖ ਨੱਕ ਕੰਨ ਛੇਦੇ ਨਾਹੀਂ ਛੇਤੋ ਪਾਵਿਨ ਨਾ ਗੁਰਮਤਿ ਮਰਿਆਦਾ ਦੇ ਮੁਤਾਬਕ ਨੱਕ ਕੰਨ ਵਿੰਨਣਾ ਮਨਾ ਲੇਕਿਨ ਜਦੋਂ ਬੰਦਾ ਪੈਸਿਆਂ ਦੇ ਲਾਲਚ ਵਿੱਚ ਆ ਜੇ ਬੰਦਾ ਬੇਸੂਲਾ ਹੋ ਜਾਂਦਾ ਹੈ ਉਦੋਂ ਗੁਰਮੁਖੋ 18ਵੀਂ ਸਦੀ ਦੇ ਵਿੱਚ ਸਿੱਖ ਦੀ ਦਾਸ ਪਾਉਣ ਦੇ 10 ਰੁਪਈਏ ਵਿਖਾਉਣ ਦੇ 20 ਰੁਪਈਏ ਤੇ ਜੇ ਕੋਈ ਸਿਰ ਕੱਟ ਕੇ ਲਿਆਉਂਦਾ ਸੀ ਉਹਨੂੰ 80 ਰੁਪਈਏ ਨਾ ਮਿਲਦੇ ਸਨ ਜਿਹੜੇ ਬੰਦੇ ਗਿਰ ਗਏ ਬੇਅਸੂਲੇ ਹੋ ਗਏ ਉਹ ਲੋਕਾਂ ਦੀਆਂ ਬੱਚੀਆਂ ਦਾ ਸਿਰ ਵੱਢ ਕੇ ਸਰਕਾਰੇ ਦੇਣ ਲੱਗੇ ਤੇ ਉਹਨਾਂ ਨੂੰ 80 ਰੁਪਈਏ ਨਾ ਮਿਲਦਾ ਕਿਉਂਕਿ ਬੱਚੀਆਂ ਦਾ ਮੂੰਹ ਤੇ ਦਾੜਾ ਨਹੀਂ ਪੈਣਾ ਸਿੱਖਾਂ ਦਾ ਭਜੰਗੀ ਹੈ ਕੇਸ ਤਾਂ ਬੀਬੀਆਂ ਦੇ ਹੁੰਦੇ ਬੰਦਿਆਂ ਦੇ ਵੀ ਹੁੰਦੇ ਨੇ ਉਹ ਸੰਕਟਮਈ ਸਮੇਂ ਦੇ ਵਿੱਚ ਬਚਾਅ ਵਾਸਤੇ ਬੀਬੀਆਂ ਭੈਣਾਂ ਦੇ ਲੋਕਾਂ ਨੇ ਨੱਕ ਤੇ ਕੰਨ ਵਿੰਨੇ ਸ਼ੁਰੂ ਕਰ ਦਿੱਤੇ ਇਹ ਕ੍ਰੀਤੀ ਉਦੋਂ ਆਈ ਇਸੇ ਤਰ੍ਹਾਂ ਗੁਰਮੁਖੋ ਆਪਾਂ ਜਿਹੜੇ ਅੰਮ੍ਰਿਤਧਾਰੀ ਸਿੰਘ ਸਨ ਸਾਡੀ ਸਰਕਾਰ ਖੂਨ ਦੇ ਧਿਆਏ ਸਨ ਲੋਕ ਇਹਨਾਂ ਗੁਰਦੁਆਰਿਆਂ ਦੀ ਸੇਵਾ ਸੰਭਾਲ ਉਦਾਸੀ ਬਾਬਿਆਂ ਨੇ ਕੀਤੀ ਮੈਂ ਖੁਦ ਸੰਤ ਗਿਆਨੀ ਕਰਤਾਰ ਸਿੰਘ ਖਾਲਸਾ ਕੋਲ ਸਾਨੂੰ ਉਹਨਾਂ ਸੰਸਿਆ ਸੀ ਵੀ ਗੁਰਮੁਖੋ ਆਪਾਂ ਦਾਸੀਆਂ ਦਾ ਧੰਨਵਾਦ ਕਰਿਆ ਕਰੀਏ ਜਦੋਂ ਹਰਿਮੰਦਰ ਸਾਹਿਬ ਕੋਈ ਸਿੰਘ ਨਹੀਂ ਸਿਆ ਸਕਦਾ ਇੱਥੇ ਅਰਦਾਸੀ ਭਰਾ ਆਣ ਕੇ ਦੀਆ ਵੱਟੀ ਕਰਦੇ ਰਹੇ
ਜਦੋਂ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਨੇ ਅਨੰਦਪੁਰ ਸਾਹਿਬ ਨੂੰ ਛੱਡਿਆ, ਤੁਸੀਂ ਇਤਿਹਾਸ ਸੁਣਿਆ ਹੋਵੇਗਾ, ਉਦੋਂ ਗੁਰਬਖਸ਼ ਉਦਾਸੀ ਨੂੰ ਗੁਰੂ ਪਾਤਸ਼ਾਹ ਛੱਡ ਕੇ ਆਏ ਸਨ ਤੇ ਗੁਰਬਖਸ਼ ਇੱਥੇ ਤੂੰ ਝਾੜੂ ਮਾਰਨਾ ਤੇ ਦੀਵਾ ਜਗਾਉਣਾ ਨਾਵੇਂ ਪਾਤਸ਼ਾਹ ਦੇ ਸਥਾਨ ਤੇ, ਬਕਾਇਦਾ ਇਤਿਹਾਸ ਵੀ ਦਰਜ ਹੈ। ਇਸੇ ਤਰ੍ਹਾਂ ਉਸ ਲੜੀ ਦੇ ਤਹਿਤ ਮਹਾਰਾਜੇ ਰਣਜੀਤ ਸਿੰਘ ਨੇ ਧਨ ਮਾਲ ਦਿੱਤਾ ਤੇ ਤੁਲਸੀਦਾਸ ਨੇ ਲਿਖਿਆ, ਐਸੋ ਕੋਈ ਨਾ ਜਨਮਿਓ ਜਗ ਮਾਈ, ਪ੍ਰਭਤਾ ਪਾਏ ਜਾਸ ਬਦ ਨਾਈ। ਤੇ ਬਾਣੀ ਚ ਲਿਖਿਆ, ਮਾਇਆ ਧਾਰੀ ਅਤ ਅੰਨਾ ਬੋਲਾ, ਸ਼ਬਦ ਨਾ ਸੁਣੀ ਬਰੋਲ ਝੋਲਾ। ਇਹਦੇ ਸਾਨੂੰ ਸੰਤ ਗਿਆਨੀ ਕਰਤਾਰ ਸਿੰਘ ਨੇ ਅਰਥ ਪੜਾਏ ਸਨ। ਇਹਦਾ ਮਤਲਬ ਇਹ ਨਹੀਂ ਕਿ ਜਿਹਦੇ ਕੋਲ ਬਹੁਤੀ ਮਾਇਆ ਉਹ ਮਾਇਆਧਾਰੀ, ਆਪਾਂ ਇਹੋ ਸਮਝੀ ਤੇ ਬਹੁਤੇ ਮਾਇਆ ਪੱਕੇ ਨੇ ਬੜਾ ਮਾਇਆਧਾਰੀ, ਨਹੀਂ। ਇਹਦੇ ਸਾਨੂੰ ਦਮਦਮੀ ਟਕਸਾਲ ਵਿੱਚ ਅਰਥ ਇਹ ਪੜਾਏ ਗਏ ਨੇ, ਮਾਇਆਧਾਰੀ ਮਾਇਆ ਦੀ ਪਕੜ ਵਾਲਾ। ਮੈਂ ਕਥਾ ਕਰ ਰਿਹਾ ਲੇਕਿਨ ਨਾਲ ਨਾਲ ਗਿਣਤੀ ਕਰ ਰਿਹਾ ਵੀ ਕਿੰਨੇ ਆਏ ਤੇ ਕਿੰਨੇ ਗਏ, ਮਾਇਆਧਾਰੀ ਹਾਰੀ। ਲੇਕਿਨ ਇੱਕ ਦੇ ਕੋਲ ਕਰੋੜਾਂ ਰੁਪਈਏ ਨੇ, ਉਹ ਕਹਿੰਦਾ ਗੁਰੂ ਨੇ ਦਿੱਤੇ, ਉਹ ਕਰੋੜਾਂ ਦਾ ਮਾਲਕ ਹੁੰਦਿਆਂ ਵੀ ਮਾਇਆਧਾਰੀ ਨਹੀਂ। ਭਾਈ ਗੁਰਦਾਸ ਦੀਆਂ 12, ਭਗਤ ਵੱਡਾ ਰਾਜਾ ਜਨਕ ਹੈ, ਗੁਰਮੁਖ ਮਾਇਆ ਵਿੱਚ ਉਦਾਸੀ। ਰਾਜਾ ਹੁੰਦਿਆਂ ਵੀ ਭਾਈ ਗੁਰਦਾਸ ਨੇ ਉਹਨੂੰ ਗੁਰਮੁਖ ਲਿਖਿਆ, ਕਹਿੰਦੇ ਕਿ ਮਾਇਆ ਦੇ ਹੁੰਦਿਆਂ ਉਹਦੀ ਪਕੜ ਵਿੱਚ ਨਹੀਂ। ਕਹੋ ਨਾਨਕ ਗੁਰਪ੍ਰਸਾਦੀ ਜਿਨ੍ਹਾਂ ਲਿਵਲਾਗੀ, ਤਿੰਨੀ ਵਿੱਚੇ ਮਾਇਆ ਪਾਇਆ। ਇਹ ਮਾਇਆ ਦੋ ਤਰ੍ਹਾਂ ਦੀ, ਇੱਕ ਚੇਤਨ ਮਾਇਆ, ਇੱਕ ਜੜ ਮਾਇਆ। ਜੜ ਮਾਇਆ ਤੋਂ ਭਾਵ ਹੁੰਦਾ ਆਪਣੇ ਮਕਾਨ, ਮਹਿਲ, ਕੋਠੀਆਂ, ਟਰੈਕਟਰ, ਟਰਾਲੀਆਂ, ਜੋ ਇਹਨੂੰ ਕਹਿੰਦੇ ਨੇ ਜੜ ਮਾਇਆ। ਚੇਤਨ ਤੋਂ ਭਾਵ ਹੁੰਦਾ ਸਰੀਰ, ਜਿਹੜੇ ਆਪਣੇ ਸਰੀਰ ਨੇ ਨਾ ਹਰਕਤ ਕਰਦੇ, ਜਿਵੇਂ ਬੀਬੀਆਂ ਸਾਡੇ ਵੱਲ ਵੇਖਣ ਤੇ ਚੇਤਨ ਮਾਇਆ, ਆਪਾਂ ਕਿਸੇ ਔਰਤ ਵੱਲ ਭੈੜੀ ਨਿਗਾਹ ਨਾਲ ਵੇਖ ਕੇ ਭਾਵਨਾ ਕਰੀਏ, ਉਹਨੂੰ ਕਹਿੰਦੇ ਨੇ ਚੇਤਨ ਮਾਇਆ। ਇਸ ਮਾਇਆ ਤੋਂ ਬਚਣਾ ਬੜਾ ਔਖਾ ਹੈ। ਜਦੋਂ ਇੱਥੇ ਮੰਦਾਂ ਦਾ ਕਬਜ਼ਾ ਹੋ ਗਿਆ, ਹੁਣ ਗੁਰਦੁਆਰਾ ਇਹੋ ਜਿਹੀ ਜਗ੍ਹਾ ਹੈ ਜਿਹਦਾ ਕੋਈ ਨਹੀਂ, ਉਹਦਾ ਗੁਰੂ ਨਾਨਕ ਨਿਸ਼ਾਨ। ਸਭ ਇਸ ਗੱਲ ਦਾ ਪ੍ਰਤੀਕ ਹੈ। ਦੁਨੀਆਂ ਦੇ ਲੋਕੋ, ਮੁਸਲਮਾਨਾਂ ਦੀ ਭਰਾਵਾਂ ਦੀ ਈਦ ਆਉਂਦੀ, ਉੱਥੇ ਬੰਦਿਆਂ ਗੈਰਾਂ ਨੇ ਕੀ ਜਾਣਾ, ਉੱਥੇ ਮੁਸਲਮਾਨ ਭੈਣਾਂ ਨਹੀਂ ਜਾ ਸਕਦੀਆਂ। ਮੁਸਲਮਾਨਾਂ ਦਾ ਰਿਵਾਜ ਇਹ, ਪਤਾ ਨਹੀਂ ਤੁਹਾਨੂੰ ਸ਼ਾਇਦ ਪਤਾ ਹੋਵੇ, ਈਦ ਬਕਰੀਦ ਆਉਂਦੀ ਹੈ, ਨਮਾਜ਼ ਪੜ੍ਹਦੀ ਹੈ, ਪੜ੍ਹਦੇ ਨੇ ਮੁਸਲਮਾਨ, ਪਰ ਇੱਕ ਬੀਬੀ ਨੂੰ ਉੱਥੇ ਉਹਨਾਂ ਦੇ ਕੋਲ ਬਹਿ ਕੇ ਨਮਾਜ਼ ਪੜ੍ਹਨ ਦੀ ਆਗਿਆ ਨਹੀਂ, ਮੁਸਲਮਾਨ ਬੀਬੀਆਂ ਨੂੰ ਨਹੀਂ। ਹਿੰਦੂ ਮੰਦਰਾਂ ਦੇ ਵਿੱਚ ਆਪਾਂ ਅਖਬਾਰਾਂ ਪਿੱਛੇ ਬੜੀ ਚਰਚਾ ਆਈ ਸੀ, ਅਖਬਾਰ ਟੀਵੀ 'ਚ, ਭਈ 15 ਸਾਲ ਤੋਂ, 50 ਸਾਲ ਤੋਂ ਮਾਫ ਕਰਨਾ, 13 ਸਾਲ ਤੋਂ ਛੋਟੀ ਤੇ 50 ਸਾਲ ਤੋਂ ਵੱਡੀ ਉੱਥੇ ਬੀਬੀ ਜਾ ਸਕਦੀ, ਪਰ ਦੂਜੀਆਂ ਨੂੰ ਜਾਣ ਦੀ ਹੱਕ ਨਹੀਂ। ਇਹ ਟੀਵੀ ਉੱਪਰ ਸੈਂਕੜੇ ਦਿਨ ਕਾਫੀ ਤੇ ਰੌਲਾ ਪੈਂਦਾ ਰਿਹਾ, ਮੈਨੂੰ ਨਗਰ ਦਾ ਮੰਦਰ ਦਾ ਨਾਮ ਭੁੱਲ ਗਿਆ। ਇਹ ਗੁਰਦੁਆਰਾ ਹੈ ਜਿੱਥੇ ਹਰ ਇੱਕ ਨੂੰ ਆਉਣ ਦਾ ਹੱਕ, ਭਾਵੇਂ ਹਿੰਦੂ ਹੈ, ਭਾਵੇਂ ਮੁਸਲਮਾਨ ਹੈ, ਭਾਵੇਂ ਕੋਈ ਦਿਨੇ ਆਵੇ, ਭਾਵੇਂ ਕੋਈ ਰਾਤ ਆਵੇ, ਕਿਉਂਕਿ ਇੱਥੇ ਗੁਰੂ ਪਤ ਦਾ ਜ਼ਿੰਮੇਵਾਰ ਹੈ। ਪਤ ਦਾ ਗੁਰਮੁਖ ਉਹ ਸੋਮਵਾਰੀ ਮੱਸਿਆ ਸੀ, ਉੱਥੇ ਜੜਾਂ ਵਾਲਾ ਪਿੰਡ ਬੜਾ ਮਸ਼ਹੂਰ ਹੈ, ਉਸ ਨਗਰ ਦੀਆਂ 6 ਬੀਬੀਆਂ ਉਸ ਮੱਸਿਆ ਤੇ ਗੁਰੂ ਘਰ ਵਿੱਚ ਆਈਆਂ। ਇਹ ਗੁਰੂ ਘਰ ਹੈ ਜਿੱਥੇ ਕਿਸੇ ਨੂੰ ਡਰ ਨਹੀਂ, ਅਗਰ ਡਰ ਹੈ ਤੈਨੂੰ ਮੁਆਫੀ ਦਿਆ ਜਾਏ, ਫਿਰ ਉਹ ਗੁਰਦੁਆਰੇ ਤੇ ਸ਼ੰਕਾ ਕਰਨਾ ਪਏ, ਉਂਗਲ ਲੁਕਣੀ ਕਰਨੀ ਪੈਣੀ, ਗੁਰਦੁਆਰੇ ਵਿੱਚ ਕਿਸੇ ਨੂੰ ਡਰ ਨਹੀਂ। ਅਗਰ ਡਰ ਹੈ ਤੇ ਇਹਦਾ ਭਾਵ ਇਹ ਕਿ ਉੱਥੇ ਮਸੰਦਾਂ ਦਾ ਪਹਿਰਾ, ਗੁਰੂ ਦਾ ਪਹਿਰਾ ਨਹੀਂ, ਇਹ ਗੁਰੂ ਦੇ ਘਰ ਦੀ ਨਿਸ਼ਾਨੀ। ਹੁਣ ਬੀਬੀਆਂ ਵਿਚਾਰੀਆਂ ਉੱਥੇ ਇਸ਼ਨਾਨ ਪਾਨ ਕਰਨ ਆਈਆਂ, ਨਮਸਕਾਰ ਕਰਨ ਲਈ ਆਈਆਂ। ਜੜਾਂ ਵਾਲੇ ਪਿੰਡ ਦੀਆਂ 6 ਬੀਬੀਆਂ, ਇਹਨਾਂ ਪਾਪੀਆਂ ਨੇ ਉਹਨਾਂ ਬੀਬੀਆਂ ਦੀ ਪੱਤ ਲੁੱਟੀ, ਜਿੱਥੋਂ ਨਨਕਾਣਾ ਸਾਹਿਬ ਦੇ ਸਾਕੇ ਦਾ ਬੁੱਢ ਵੱਜਾ ਜਾਏ। ਇਹ ਇਤਿਹਾਸ ਨੂੰ ਪਿਆਰੀ ਹੈ, ਕਿਉਂਕਿ ਸਾਡਾ ਧਰਮ ਕਹਿੰਦਾ ਜੇ ਜੀਵੇ ਪੱਤ ਲੱਥੀ ਜਾਏ, ਸਭ ਹਰਾਮ ਜੇ ਤਾਂ ਕਿਸ ਖਾਏ। ਜੇ ਤੇਰੀ ਪੱਤ ਲੈ ਗਈ ਹੈ ਨਾ ਤੇ ਗੁਰਮੁਖਾ ਤੇਰੇ ਵਾਸਤੇ ਰੋਟੀ ਪਾਣੀ ਖਾਣਾ ਵੀ ਹਰਾਮ। ਉਹਨਾਂ ਬੀਬੀਆਂ ਨੇ ਜਾ ਕੇ ਆਪਣੇ ਘਰ ਆਪਣੀ ਵੇਦਨ ਦੱਸੀ, ਵੇਦਨ ਕਹਿੰਦੇ ਨੇ ਪੀੜਾ ਨੂੰ, ਤੇ ਗੁਰਮੁਖੋ ਜੀ ਦੀ ਪੱਤ ਹੀ ਨਹੀਂ, ਉਹਦਾ ਜਿਉਣਾ ਕਾਹਦਾ। ਤੁਹਾਡੀ ਗਿਆਤ ਲਈ ਬੇਨਤੀ ਕਰਾਂ, ਸਾਨੂੰ ਲੋਕੀ ਕਹਿੰਦੇ ਨੇ ਸਿੱਖਾਂ ਦੇ 12 ਵੱਜ ਗਏ ਤੇ ਆਪਾਂ ਗੁੱਸਾ ਕਰਦੇ, ਕਈ ਵਾਰ ਧਿਆਨ ਦਿਆ ਜੇ, ਧਿਆਨ ਵਾਲੀ ਗੱਲ ਜੇ, ਆਪਾਂ ਨੂੰ ਕਹਿੰਦੇ ਸਿੱਖਾਂ ਦੇ 12 ਵੱਜ ਗਏ ਤੇ ਆਪਾਂ ਗੁੱਸਾ ਕਰਦੇ ਹਾਂ। ਇੱਕ ਨਾ ਮੈਂ ਲੁਧਿਆਣੇ ਉਦੋਂ ਪੜ੍ਹਦਾ ਸਾਂ, ਸਾਈ ਧਰਮ ਦੀ ਪੜ੍ਹਾਈ ਕਰਦਾ ਸਾਂ, ਮੈਨੂੰ ਕੈਦ ਹੋਈ ਸੀ, ਨਜ਼ਰਬੰਦ ਸਾਂ ਮੈਂ ਉਦੋਂ।
ਤੇ ਇੱਕ ਸਰਦਾਰ ਨੂੰ ਉਹਨਾਂ ਹਿੰਦੂਆਂ ਨੇ ਮਖੌਲ ਕੀਤਾ। ਕਲਗੀਧਰ ਸਿੰਘ ਸਭਾ ਦੇ ਪੀਲੇ ਪਾਸੇ ਇੱਕ ਕੁੱਕੂ ਹਾਜ਼ਰੀ ਸੀ ਤੇ ਸਾਰੇ ਹਿੰਦੂਆਂ ਨੂੰ ਕਲਾ ਸਰਦਾਰ ਸੀ ਰਤੀਏ ਦਾ ਹਰਿਆਣੇ ਦਾ। ਉਹਨੂੰ ਕਿਹਾ ਕਰ ਸਿੱਖਾਂ ਦੇ 12 ਵਜ ਗਏ ਤੇ ਉਹ ਬੜਾ ਪਰੇਸ਼ਾਨ ਤੇ ਮੈਨੂੰ ਕਹਿੰਦੇ ਜਸਵੰਤ ਸਿੰਘ ਪਰੇਸ਼ਾਨ ਬੜਾ ਤੇ ਤੰਗ ਬੜੇ ਕਰਦੇ ਨੇ। ਮੈਂ ਕਿਹਾ ਭੜ ਕੇ ਬਲਾ ਨਹੀਂ ਘੋਲੀਆਂ ਨਵਾ ਦਾਂਗਾ, ਯਾਦ ਰੱਖਣ ਕੇ ਮੁੜ ਕੇ ਨਹੀਂ ਮਖੌਲ ਕਰਦੇ। ਅਸੀਂ ਉਹ ਦਿਨ ਮਿਥਰਿਆ ਜਦੋਂ ਅਸੀਂ ਸਾਰੇ ਇਕੱਠੇ ਪੈ ਕੇ ਉੱਥੇ ਕਹਿੰਦਾ ਸੀ ਦੁਕਾਨ ਤੋਂ ਉਹਨਾਂ ਨੂੰ ਸਾਹਮਣੇ ਛੋਲੇ ਕਟੋਲੇ ਖਾਣੇ ਤੇ ਉਹ ਅਸੀਂ ਗੱਲ ਮਿਲੀ ਸੀ ਤੇ ਮੈਨੂੰ ਕਹਿੰਦਾ ਵੀ ਜਸਵੰਤ ਸਿੰਘ ਕਹਿੰਦੇ 12 ਸਿੱਖਾਂ ਦੇ 12 ਵੱਜ ਗਏ ਤੇ ਇਹਦਾ ਕੀ ਮਤਲਬ। ਮੈਂ ਕਿਹਾ ਵੀ ਗੁਰਮੁਖੋ ਧਿਆਨ ਨਾਲ ਸੁਣੋ, ਮੈਂ ਕਿਹਾ ਤੁਹਾਡੀ ਭੂਆ ਨੂੰ ਕਸੂਰ ਮੇਰੇ ਉਹ ਲਾਲੇ ਕਸੂਰ ਦੇ ਸੰਜਨ ਦੇ ਘਰ ਦਾ ਸਮਾਂ ਤੇ ਮੇਰਾ ਆਪਣੇ ਕਸੂਰ ਤੋਂ 6 ਮੀਲ ਹੈ। ਮੈਂ ਕਿਹਾ ਤੁਹਾਡੀ ਭੂਆ ਨੂੰ ਕਸੂਰ ਦੇ ਪਠਾਨ ਚੁੱਕ ਕੇ ਲੈ ਗਏ, ਅਸੀਂ ਛਡਾ ਕੇ ਲਿਆਂਦੀ 12 ਵਜੇ ਤੇ ਤੁਸੀਂ ਸਾਨੂੰ 12 ਵਜੇ ਤਾਂ ਕਹਿੰਦੇ ਜੇ ਵੀ ਭਾਈ ਸਾਹਿਬ ਜੀ ਹੁਣ ਕਿਤੇ ਮੌਕਾ ਬਣਿਆ ਤੇ ਚੇਤੇ ਰੱਖੋਗੇ। ਮੈਂ ਕਿਹਾ ਮੈਨੂੰ ਕਿਸੇ ਦਾ ਪਤਾ ਨਹੀਂ, ਤੁਸੀਂ ਮੈਨੂੰ ਦੱਸਿਆ ਵੀ ਸਾਡੀ ਭੂਆ ਨੂੰ ਕੱਢ ਕੇ ਲੈ ਗਏ, ਮੈਂ ਆਵਾਂਗਾ। ਮੁੜ ਕੇ ਉਹਨਾਂ ਨੇ ਮਖੌਲ ਕੀਤਾ। ਸਿੱਖਾਂ ਦੇ 12 ਵਜਣ ਦਾ ਇਤਿਹਾਸ ਇਹ ਹੈ, ਕਸੂਰ ਦੇ ਪਠਾਣਾ ਨੇ 72 ਬੰਦਿਆਂ ਦੇ ਕੋਲ ਪਠਾਣੀ ਬਾਹਮਣੀ ਖੋਲੀ। ਇਹ ਜੇ ਮੈਂ ਗੱਲ ਕੋਲੋਂ ਕਵਾਂ ਤੇ ਮੇਰੇ ਤੇ ਕੇਸ ਹੋ ਸਕਦਾ, ਜ਼ਬਾਨ ਤੇ ਨਹੀਂ ਹੋਣੀ, ਪਰ ਮੈਂ ਪੰਥ ਲਿਖਿਆ ਬੇਸ ਕਰ ਲਿਖੇ ਤੇ ਕਹਿ ਰਿਹਾ ਪੰਥ ਪ੍ਰਕਾਸ਼ ਅਤਨ ਸਿੰਘ ਗਿਆਨੀ ਦੀ ਲਿਖਤ। 72 ਬੰਦੇ ਤੇ 6 ਬੰਦਿਆਂ ਨੇ ਕੋਈ ਜਨਾਨੀ ਖੋਲ ਕੇ ਲੈ ਗਏ 72 ਕੋਲ, ਜਿਹੜੇ ਅੱਖਣਾ ਮਾਰਦੇ ਨੇ ਵੱਡੀਆਂ ਵੀ ਬੜੇ ਤਾਂ ਬੜੇ ਬਹਾਦਰ। ਉਹਨਾਂ ਨੇ ਆ ਕੇ ਅਕਾਲ ਤਖ਼ਤ ਸਾਹਿਬ, ਇਹ ਉਦੋਂ 10 ਫਰਵਰੀ ਨੂੰ ਆਈ ਸੀ ਵਿਸਾਖੀ, ਜਦੋਂ ਦੀ ਗੱਲ ਕਰ ਰਹੇ ਉਦੋਂ ਵਿਸਾਖੀ 10 ਫਰਵਰੀ ਨੂੰ, ਮਾਫ ਕਰਨਾ 10 ਅਪ੍ਰੈਲ ਨੂੰ ਆਈ ਸੀ। ਜਦੋਂ ਬਾਹਮਣ ਹੋਇਆ ਤੇ ਹਰੀ ਸਿੰਘ ਭੰਗੀ ਪੰਜਵੜ ਦਾ ਕਹਿਣ ਲੱਗਾ, ਪੰਡਤਾ ਘਬਰਾ ਨਾ, ਹੁਣ ਖਾਲਸਾ ਹੈ, ਮੈਂ ਬੀਬੀ ਨੂੰ ਭੜ ਕੇ ਲੈ ਕੇ ਆਵਾਂਗਾ। ਕਸੂਰ ਦੀਆਂ 22 ਗੜੀਆਂ ਨੇ, ਨਾਲ ਦਿਆਂ ਨੇ ਆਖਿਆ ਕਿ ਹਰੀ ਸਿੰਘ ਬੜਾ ਮਾੜਾ ਕੀਤਾ। ਕਹਿਣ ਲੱਗਾ ਮਾੜਾ ਕਹਿ ਲਓ ਚੰਗਾ ਕਹਿ ਲਓ, ਮੈਂ ਤਾਂ ਗੁਰੂ ਕਾ ਸਿੱਖ ਹਾਂ, ਇਹ ਅਕਾਲ ਤਖ਼ਤ ਆਇਆ ਹੈ ਅਤੇ ਅਕਾਲ ਤਖ਼ਤ ਤੋਂ ਬੰਦਾ ਖਾਲੀ ਮੁੱਟੇ ਤੇ ਫਿਰ ਗੱਲ ਮਾੜੀ ਹੈ। ਉਹਨੇ ਆਖਿਆ ਵੀ ਜੇ ਤਾਂ ਭੜ ਕੇ ਬੀਬੀ ਨੂੰ ਮੈਂ ਲੈ ਆਇਆ ਤੇ ਤੁਸੀਂ ਆਪਾਂ ਗੁਰੂ ਕਾ ਸ਼ੁਕਰਾਨਾ ਕਰਾਂਗੇ, ਜੇ ਮੈਂ ਚੜ੍ਹਾਈ ਕਰ ਗਿਆ ਤੇ ਮੇਰੀ ਅਰਦਾਸ ਕਰ ਦਿਆ ਜੇ। ਗੁਰਮੁਖੋ ਠੀਕ ਦਿਨ ਦੇ 12 ਵਜੇ ਸਾਡੇ ਵਡੇਰਿਆਂ ਨੇ ਕਸੂਰ ਤੇ ਹਮਲਾ ਕਰਕੇ ਉਸ ਬੀਬੀ ਨੂੰ ਛੁਡਾਇਆ ਔਰ ਤਾਂ ਕਹਿੰਦੇ ਸਿੱਖਾਂ ਦੀ 12 ਵੱਜ ਗਏ। ਇਹ ਸਾਡੇ ਮਾਣ ਵਾਲੀ ਗੱਲ ਹੈ, ਹਾਨੀ ਵਾਲੀ ਗੱਲ ਨਹੀਂ। ਇਸੇ ਤਰ੍ਹਾਂ ਗੁਰਮੁਖੋ ਜਦੋਂ ਉਹਨਾਂ ਬੀਬੀਆਂ ਦੀ ਬੇਪਤੀ ਹੋਈ, ਸਾਡੀ ਪੱਤ ਲੱਥੀ, ਸਾਡਾ ਖੂਨ ਖੌਲਿਆ ਤੇ ਇਹਨਾਂ ਵਿਚਾਰ ਕੀਤੀ ਵੀ ਆਪਾਂ ਇਹਦਾ ਰੋਕਥਾਮ ਕਿਵੇਂ ਕਰੀਏ। ਰੋਕਥਾਮ ਕਰਨ ਵਾਸਤੇ ਨਾ ਵੱਖ ਵੱਖ ਪਿੰਡਾਂ 'ਚ ਖਾਸ ਕਰਕੇ ਮਿੰਟ ਗੁਮਰੀ ਲੈਲਪੁਰ ਦੇ ਇਲਾਕੇ ਜਿਹਨੂੰ ਆਪਣੇ ਵਡੇਰਿਆਂ ਦਾ ਜ਼ੋਰ ਸੀ, ਖਾਸ ਕਰਕੇ ਸਾਡੇ ਵਡੇਰਿਆਂ ਨੂੰ ਅੰਗਰੇਜ਼ਾਂ ਨੇ ਜ਼ਮੀਨਾਂ ਦਿੱਤੀਆਂ, ਲੈਲਪੁਰ ਮਿੰਟ ਗੁਮਰੀ ਜ਼ਿਲ੍ਹੇ, ਉਹਨਾਂ ਸਾਰੀਆਂ ਥਾਵਾਂ 'ਤੇ ਪ੍ਰਚਾਰ ਕੀਤਾ। ਭਾਈ ਲਛਮਣ ਸਿੰਘ ਦੀ ਇੱਕ ਪਾਸੇ ਡਿਊਟੀ ਲੱਗੀ, ਉਧਰ ਭਾਈ ਦੂਜੇ ਪਾਸੇ ਤੋਂ ਸਾਡੇ ਭਾਈਚਾਰੇ ਸਾਡੇ ਲੀਡਰਾਂ ਨੇ ਕਹਿ ਦਿੱਤਾ ਵੀ ਇਸ ਤਰ੍ਹਾਂ ਨਾ ਕਰੋ। ਜਿਹੜੀ ਰਾਜੀ ਸਿੰਘਾਂ ਨੇ ਸ਼ਬਦ ਪੜਿਆ ਸੀ ਨਾ, ਮਰਨੇ ਤੇ ਕਿਆ ਡਰਪਣਾ ਜਬ ਹਾਸ ਸਧੌਣਾ ਲੀਨ, ਗੁਰਮੁਖਰ ਨੂੰ ਬਾਬਾ ਲਛਮਣ ਸਿੰਘ ਨੂੰ ਰੋਕਣ ਵਾਸਤੇ ਗਏ ਉਦੋਂ ਇਹਨਾਂ ਨੇ ਕਿਹਾ ਸੀ ਭਰਾ ਹੁਣ ਮੈਂ ਕੀ ਕਰਾਂ, ਪਿੱਛੋਂ ਅਰਦਾਸ ਕਰਕੇ ਆਇਆ ਔਰ ਇਹ ਸ਼ਬਦ ਪੜਿਆ ਸੀ ਮਰਨੇ ਤੇ ਕਿਆ ਡਰਪਣਾ ਜਬ ਹਾਲ ਸਧੌਰਾ ਲੀਨ। ਇਹ ਇਸ ਥਾਂ ਦਾ ਇਤਿਹਾਸ, ਜੇ ਮੈਂ ਬੇਨਤੀ ਕਰਾਂ ਪ੍ਰਬੰਧਕਾਂ ਨੂੰ ਵੀ ਜਦੋਂ ਤੁਸੀਂ ਤੇ ਲਿਖੋਗੇ ਨਾ ਇਹ ਬਲਾਬੇ ਲਛਮਣ ਸਿੰਘ ਦੇ ਇਤਿਹਾਸ ਨਾਲ ਇਹ ਵੀ ਗੱਲ ਲਿਖਿਆ ਜੀ ਕਿ ਜਦੋਂ ਇੱਧਰ ਆਉਣ ਲੱਗੇ ਸਾਡੇ ਡਰੱਗ ਲੀਡਰਾਂ ਨੇ ਆਖਿਆ ਲਛਮਣ ਸਿੰਘ, ਉਹਨਾਂ ਨੇ 17 ਪੀਪੇ ਗੁਰਮੁਖੋ ਤੇਲ ਦੇ ਰੱਖੇ ਸਨ, 17 ਪੀਪੇ ਮਿੱਟੀ ਦੇ ਤੇਲ ਦੇ। ਇੱਕ ਬੰਦੇ ਦੀ ਡਿਊਟੀ ਲਾਈ ਉੱਥੇ ਊਧਮ ਸਿੰਘ ਸਰਦਾਰ ਸੀ ਕਾਰਖਾਨੇ ਵਾਲਾ, ਜਦੋਂ ਲਛਮਣ ਸਿੰਘ ਹਰੀ ਆਉਣ ਦਲੀਪ ਸਿੰਘ ਹਰੀ ਤੇ ਉਹਨੂੰ ਆਉਣ, ਇਹ ਨੀਂਦ ਬੜੀ ਚੰਦਰੀ ਆਪਾਂ ਕਹਿੰਦੇ ਸੂਲਾਂ ਤੇ ਆ ਜਾਂਦੀ ਹੈ, ਉਹ ਵਿਚਾਰਾ ਥੱਕਿਆ ਟੁੱਟਾ ਸੀ। ਊਧਮ ਸਿੰਘ ਦੇ ਕਾਰਖਾਨੇ 'ਚ ਗੁਰਮੁਖੋ ਜਾ ਕੇ ਸੌਂ ਗਿਆ। ਇਹ ਬਾਬਾ ਲਛਮਣ ਸਿੰਘ ਹਰੀ ਇਹ ਦਰਬਾਰ ਸਾਹਿਬ ਦੇ ਅੰਦਰ ਚਲੇ ਗਏ, ਗੁਰੂ ਗ੍ਰੰਥ ਸਾਹਿਬ ਜੀ ਪਾਤਸ਼ਾਹ ਦਾ ਪ੍ਰਕਾਸ਼ ਕੀਤਾ, ਆਸਾ ਦੀ ਵਾਰ ਦਾ ਕੀਰਤਨ ਆਰੰਭ ਕੀਤਾ ਧਾਰਨਾ ਦੇ ਨਾਲ। ਇਹ ਬਾਬਾ ਲਛਮਣ ਸਿੰਘ ਗੁਰੂ ਗ੍ਰੰਥ ਸਾਹਿਬ ਜੀ ਪਾਤਸ਼ਾਹ ਤਾਬਿਆਂ ਵਿੱਚ ਸਨ, ਉਹਨਾਂ ਨੇ ਆਣ ਕੇ ਧਮਕੀ ਦਿੱਤੀ ਤੇ ਇਹ ਬਾਬੇ ਨੇ ਇਹ ਸ਼ਬਦ ਪੜਿਆ ਜਿਹੜਾ ਰਾਗੀ ਸਿੰਘਾਂ ਨੇ ਪੜਿਆ। ਮੈਂ ਹੈਰਾਨ ਹਾਂ ਵੀ ਉਹਨਾਂ ਨੂੰ ਪਤਾ ਨਹੀਂ ਦੱਸਿਆ ਕਿਹਨੇ, ਉਹਨਾਂ ਨੇ ਜਿੰਨੇ ਸ਼ਬਦ ਪੜੇ ਨੇ ਮੌਕੇ ਦੇ ਪੜੇ ਨੇ। ਜਦੋਂ ਰੋਕਣ ਵਾਸਤੇ ਗਏ ਸਨ ਬਾਬਾ ਲਛਮਣ ਸਿੰਘ ਨੇ ਉਦੋਂ ਇਹ ਪੜਿਆ ਸੀ ਮਰਨੇ ਤੇ ਕਾ ਡਰਪਣਾ ਜਬ ਹਾਸ ਸਧੌਰਾ ਲੀਨ, ਤੇ ਜਦੋਂ ਚੌ ਪਾਸੇ ਗੁਰਮੁਖੋ ਉਹਨਾਂ ਨੇ ਆਪਣੇ ਪ੍ਰਬੰਧ ਕਰ ਲਿਆ, ਪੱਟੀ ਮੁਸਲਮਾਨਾਂ ਨੂੰ ਆਖਿਆ ਵੀ ਸਿੱਖ ਸੁੱਕੇ ਨਾ ਜਾਣ, ਤਾਂ ਉਦੋਂ ਭਾਈ ਲਛਮਣ ਸਿੰਘ ਨੇ ਗੁਰੂ ਗ੍ਰੰਥ ਸਾਹਿਬ ਜੀ ਪਾਤਸ਼ਾਹ ਤਾਬਿਆ ਸ਼ਬਦ ਪੜਿਆ ਸੀ ਦੇ ਸ਼ਿਵਾ
ਬਰ ਮੋਹਿ ਇਹ ਸ਼ੁਭ ਕਰਮਨ ਤੇ ਕਬਹੂ ਨਾ ਟਰੂੰ ਨਾ ਟਰੂੰ ਅਰਸੰ ਜਬ ਜਾਇ ਲਰੂੰ ਨੇਚੇ ਕਰ ਆਪਣੀ ਜੀਤ ਕਰੂੰ ਅਰ ਸਿੱਖੋ ਆਪਣੇ ਹੀ ਮਨ ਕਉ ਇਹ ਲਾਚ ਹਉ ਗੁਣ ਤੋਂ ਉਤਰੂੰ ਜਬ ਆਪ ਕੀ ਔਧ ਨਿਧਾਨ ਬਣੇ ਅਤ ਹੀ ਰਣ ਮੈਂ ਤਬ ਜੂਝ ਮਰੋ ਸਦਕੇ ਜਾਵਾਂ ਉਸ ਗੁਰੂ ਗ੍ਰੰਥ ਸੱਚੇ ਪਾਤਸ਼ਾਹ ਦੀ ਤਾਬਿਆ ਚ ਇਹ ਬਾਬਾ ਲਖਮਣ ਸਿੰਘ ਤਾਬਿਆ ਚ ਬੈਠਾ ਸੀ ਇਹਨੂੰ ਤਾਬਿਆ ਚ ਬੈਠੇ ਨੂੰ ਗੁਰਮੁਖ ਕੱਢ ਕਰਕੇ ਪੁੱਠਾ ਲਮਕਾ ਕਰਕੇ ਗੁਰਮੁਖ ਅੱਗ ਦੇ ਨਾਲ ਸਾੜਿਆ ਗਿਆ ਪਹਿਲਾਂ ਗੋਲੀਆਂ ਮਾਰੀਆਂ ਤਾਬਿਆ ਚ ਔਰ ਉਹ ਗੋਲੀਆਂ ਕੱਲਾ ਲਛਮਣ ਸਿੰਘ ਨੂੰ ਨਹੀਂ ਵੱਜੀਆਂ ਉਹ ਗੁਰੂ ਗ੍ਰੰਥ ਸੱਚੇ ਪਾਤਸ਼ਾਹ ਨੂੰ ਵੀ ਵੱਜੀਆਂ ਔਰ ਕੱਲ ਨੂੰ ਮੰਜੀ ਸਾਹਿਬ ਇਹ ਸਾਡੀ ਸ਼੍ਰੋਮਣੀ ਕਮੇਟੀ ਸਿੰਘ ਸਾਹਿਬ ਉਸ ਗੁਰੂ ਗ੍ਰੰਥ ਸੱਚੇ ਪਾਤਸ਼ਾਹ ਸਰੂਪ ਦਾ ਪ੍ਰਕਾਸ਼ ਕਰਦੀ ਸੀ ਲੇਕਿਨ ਬਿਰਧ ਅਵਸਥਾ ਹੋਣ ਕਰਕੇ ਇਹਨੂੰ ਕਿਲਿਆਈ ਕਹਿ ਲਓ ਜਾਂ ਉਹਨਾਂ ਦੀ ਸਮਝਦਾਰੀ ਕਹਿ ਲਓ ਮੇਰੀ ਉਸ ਗੱਲ ਦੀ ਸਮਝ ਨਹੀਂ ਹੁਣ ਉਹ ਪ੍ਰਕਾਸ਼ ਨਹੀਂ ਕਰਦੇ ਲੇਕਿਨ ਮੈਨੂੰ 33 ਸਾਲ ਹੋ ਗਏ ਨੇ ਮੰਜੀ ਸਾਹਿਬ ਕਥਾ ਕਰਦਿਆਂ ਨੂੰ ਉੱਥੇ ਹਰ ਦਿਨ ਤਕਰੀਬਨ 2 ਵਜੇ ਇਹ ਅਸੀਂ ਉੱਥੇ ਪ੍ਰਕਾਸ਼ ਕਰਦੇ ਸਨ 12 ਵਜੇ ਔਰ 4 ਵਜੇ ਤੱਕ ਰਹਿੰਦਾ ਗੁਰਮੁਖ ਪਿਆਰੇ ਉੱਥੇ ਆਣ ਕੇ ਦਰਸ਼ਨ ਕਰਦੇ ਸਨ ਗੁਰੂ ਗ੍ਰੰਥ ਸਾਹਿਬ ਜੀ ਪਾਤਸ਼ਾਹ ਦੇ ਸਰੂਪ ਨੂੰ ਵੀ ਗੋਲੀਆਂ ਵੱਜੀਆਂ ਹਨ ਬਾਬਾ ਲਛਮਣ ਸਿੰਘ ਨੂੰ ਪੁੱਠਾ ਲਮਕਾ ਕਰਕੇ ਥੱਲੇ ਗੁਰਮੁਖ ਅੱਗ ਬਾਲ ਕਰਕੇ ਸ਼ਹੀਦ ਕੀਤਾ ਗਿਆ ਜਿਹੜਾ ਬਾਬਾ ਦਲੀਪ ਸਿੰਘ ਸੀ ਨਾ ਉਹਦੀ ਜੇਬ 'ਚ ਗੁਰਮੁਖ ਮਹਾਂਪੁਰਸ਼ ਬਾਬਾ ਜਰਨੈਲ ਕਰਤਾਰ ਸਿੰਘ ਨੇ ਕਿਹਾ ਮੈਂ ਪੋਥੀ 'ਚ ਨਹੀਂ ਪੜਿਆ ਮੈਂ ਗੱਲ ਕਹਿਣ ਤੋਂ ਸੰਗਦਾ ਵੀ ਹਾਂ ਕਿਉਂਕਿ ਉਸ ਮੌਕੇ ਇੰਨੇ ਪੈਸੇ ਕਿੱਥੋਂ ਹੋਣਗੇ ਉਹਨਾਂ ਨੇ ਸਾਨੂੰ ਇਹ ਪੜਾਇਆ ਸੀ ਬਾਬਾ ਕਰਤਾਰ ਸਿੰਘ ਨੇ ਕਿ ਦਲੀਪ ਸਿੰਘ ਦੀ ਜਿਹੜੀ ਪਥੂਈ ਹੈ ਉਹਦੇ 'ਚ 15,000 ਰੁਪਈਆ ਸੀ ਜਦੋਂ ਉਹਨੂੰ ਉਹ ਪੱਠੀ ਜਿਹੜੀ ਪੱਟ ਸਾਹਿਬ ਹੈ ਨਾ ਉਹਦੇ 'ਚ ਝੋਕਿਆ ਗਿਆ ਤੇ ਉਹਨੇ ਆਪਣੀ ਜੇਬ 'ਚੋਂ ਸਾਰੇ ਦੇ ਪੈਸੇ ਵਗਾਹ ਕੇ ਸੁੱਟ ਕੇ ਆਖਿਆ ਪਾਪੀਓ ਇਹਨਾਂ ਪੈਸਿਆਂ ਵਾਸਤੇ ਮਰਦੇ ਹੋ ਆਹ ਪੈਸੇ ਵੀ ਚੁੱਕੋ ਤੁਹਾਡੀ ਭੁੱਖ ਲੈ ਜਾਏ ਔਰ ਉਸ ਗੁਰੂ ਕੇ ਲਾਲ ਨੂੰ ਉਸ ਪੱਠੀ 'ਚ ਝੋਕਿਆ ਗਿਆ ਇਹ ਗੁਰਮੁਖ ਅੱਜ ਦਾ ਸੀਮਤ ਇਤਿਹਾਸ ਹੈ ਉਹਨਾਂ ਦੇ ਜੀਵਨ ਤੋਂ ਆਪਾਂ ਪ੍ਰੇਰਨਾ ਲਈਏ ਕਿ ਆਪਾਂ ਕੇਵਲ ਤੇ ਕੇਵਲ ਗੁਰੂ ਨਾਲ ਜੁੜਨਾ ਗੁਰੂ ਦੇ ਮਿਸ਼ਨ ਤੇ ਚੱਲਣਾ ਆਪਾਂ ਕਿਸੇ ਵਿਅਕਤੀ ਦੇ ਸਿੱਖ ਨਹੀਂ ਬੰਦੇ ਕੀ ਜੋ ਲੇਵੇ ਓਟ ਦੀਨ ਦੁਨੀ ਮੈਂ ਤਾਂ ਕੋ ਤੋਟ ਸਤਿਗੁਰ ਸੱਚਾ ਛੱਡ ਕੇ ਮਨਮੁਖ ਹੋਏ ਬੰਦੇ ਦਾ ਬੰਦਾ ਆਪਾਂ ਬੰਦਿਆਂ ਦੇ ਬੰਦੇ ਨਾ ਬਣੀਏ ਬਾਬਾ ਲਛਮਣ ਸਿੰਘ ਨੂੰ ਚੇਤੇ ਕਰਨਾ ਬਾਬਾ ਦਲੀਪ ਸਿੰਘ ਨੂੰ ਚੇਤੇ ਕਰਨਾ ਬਾਕੀ ਦੇ ਸ਼ਹੀਦਾਂ ਨੂੰ ਚੇਤੇ ਕਰਨ ਦਾ ਇੱਕੋ ਇੱਕ ਮਤਲਬ ਹੈ ਬਵਾਣੀਆਂ ਕਹਾਣੀਆਂ ਪੁੱਤ ਸਪੁੱਤ ਕਰੇਨ ਉਹਨਾਂ ਸਾਡੇ ਬਜ਼ੁਰਗਾਂ ਨੇ ਸਾਡੇ ਲਈ ਕੀ ਕੀਤਾ ਅਸੀਂ ਕਿਹੜੇ ਪਾਸੇ ਜਾ ਰਹੇ ਹਾਂ ਅਸੀਂ ਇਸ ਗੱਲ ਦੀ ਗੁਰਮੁਖ ਉਹਨਾਂ ਆਪਣੇ ਬਜ਼ੁਰਗਾਂ ਕੋਲੋਂ ਸੇਧ ਲੈਣੀ ਹੈ ਗੁਰੂ ਗ੍ਰੰਥ ਸੱਚੇ ਪਾਤਸ਼ਾਹ ਦਾ ਧੰਨਵਾਦ ਤੁਹਾਡਾ ਧੰਨਵਾਦ ਭੁੱਲਾਂ ਚੁੱਕਾਂ ਦੀ ਮਾਫ਼ੀ ਕਿਉਂਕਿ ਪੂਰਿਆਂ ਦੀ ਗੱਲ ਅਧੂਰਿਆਂ ਤੋਂ ਕਹੀ ਨਹੀਂ ਜਾਂਦੀ ਗੱਲ ਕਹਿਣੀ ਸੌਖੀ ਸੁਣਨੀ ਸੌਖੀ ਪਰ ਗੁਰਮੁਖ ਆਪਣੇ ਨਾਲ ਵਾਪਰਦੀ ਹੈ ਨਾ ਉਦੋਂ ਗੱਲ ਨਹੀਂ ਜੇ ਬਣਦੀ ਦੂਜਿਆਂ ਨੂੰ ਕਹਿਣਾ ਸੌਖਾ ਕਹਿਣ ਵਾਲਾ ਵੀ ਸੌਖਾ ਹੈ ਸੁਣਨ ਵਾਲਾ ਵੀ ਸੌਖਾ ਹੈ ਇੱਕੋ ਗੱਲ ਕਹਿ ਕੇ ਸਮਾਪਤੀ ਕਰਾਂ ਜਦੋਂ ਗੁਰੂ ਗ੍ਰੰਥ ਸੱਚੇ ਪਾਤਸ਼ਾਹ ਦਾ ਸਰੂਪ ਲਿਖਵਾਇਆ ਨਾ ਗੁਰੂ 5ਵੇਂ ਪਾਤਸ਼ਾਹ ਨੇ ਤੇ 5 ਨਗਲੀ ਭਗਤ ਆਏ ਸਨ ਛੱਜੂ ਕਾਨਾ ਪੀਲੂ ਤੇ ਸ਼ਾਹ ਸੈਨ ਜਿਹੜਾ ਛੱਜੂ ਸੀ ਨਾ ਉਹਦਾ ਸੁਭਾਅ ਸੀ ਵੀ ਜਦੋਂ ਕਿਤੇ ਦੀ ਮੌਤ ਆਉਂਦੀ ਉਹ ਘੁੰਗਰੂ ਬਣ ਕੇ ਨੱਚਦਾ ਹੁੰਦਾ ਸੀ ਮਗਰ ਮਗਰ ਇਹ ਲਾਹੌਰ ਦੀ ਗੱਲ ਜੇ ਲਾਹੌਰ ਦੀ ਉਹਦਾ ਪੁੱਤ ਮਰ ਗਿਆ ਉਹਨੇ ਘੁੰਗਰੂ ਬੱਧੇ ਨੱਚਿਆ ਤੇ ਕਿਸੇ ਸ਼ਰੀਕ ਨੇ ਆਖਿਆ ਬਾਬਾ ਛੱਜੂ ਅੱਜ ਪਹਿਲਾਂ ਵਾਲੀ ਗੱਲ ਨਹੀਂ ਕਹਿੰਦਾ ਕਿ ਲੋਕਾਂ ਦੇ ਮਰਦੇ ਸਨ ਅੱਜ ਮੇਰਾ ਮਰਿਆ ਤੇ ਗੱਲ ਨਹੀਂ ਬਣਦੀ ਗੁਰਮੁਖੋ ਆਪਾਂ ਉਹਨਾਂ ਸ਼ਹੀਦਾਂ ਦੀ ਗੱਲਾਂ ਕਰਦੇ ਹਾਂ ਮੈਂ ਆਪਣੀ ਡਿਊਟੀ ਦੇ ਮੁਤਾਬਕ ਗੱਲਾਂ ਕੀਤੀਆਂ ਤੁਸੀਂ ਸੁਣੀਆਂ ਪਰ ਗੁਰਮੁਖੋ ਜਦੋਂ ਕਿਤੇ ਪਰਖ ਦਾ ਮੌਕਾ ਆਵੇ ਨਾ ਉਦੋਂ ਪਾਸ ਹੋਣਾ ਬੜਾ ਔਖਾ ਹੈ ਇਹ ਜਿਹਦੇ ਤੇ ਗੁਰੂ ਕਿਰਪਾ ਕਰੇ ਉਹ ਹੋ ਸਕਦਾ ਹੈ ਸਾਡੇ ਵੱਸ ਦੀ ਬਾਤ ਨਹੀਂ ਗੁਰਪ੍ਰਸਾਦ ਕਿਰਪਾ ਜੇ ਕਰੇ ਨਾਨਕ ਸੰਤ ਸੰਗ ਨਿੰਦਕ ਵੀ ਤਰੇ ਕਿਰਪਾ ਕਟਾਖ ਲੋਕਨ ਕੀਨੋ ਦਾਸ ਕਾ ਦੂਖ ਪਧਾਰਿਓ ਗੁਰੂ ਪਾਤਸ਼ਾਹ ਸਾਡੇ ਵੱਲ ਕਿਰਪਾ ਭਰੀ ਨਿਗਾਹ ਨਾਲ ਤੱਕੇ ਇਹ ਗੁਰੂ ਗ੍ਰੰਥ ਸੱਚੇ ਪਾਤਸ਼ਾਹ ਦੇ ਚਰਨਾਂ 'ਚ ਅਰਦਾਸ ਬੇਨਤੀ ਹੈ ਗੁਰੂ ਗ੍ਰੰਥ ਸੱਚੇ ਪਾਤਸ਼ਾਹ ਦਾ ਕੁਟਾਨ ਕੁਟਾਨ ਧੰਨਵਾਦ ਸਮੁੱਚੀਆਂ ਸੰਗਤਾਂ ਦਾ ਧੰਨਵਾਦ ਭੁੱਲਾਂ ਚੁੱਕਾਂ ਦੀ ਮਾਫ਼ੀ ਇੱਕੋ ਇੱਕ ਮੈਨੂੰ ਪ੍ਰਚਾਰ ਦੀ ਗੱਲ ਆਉਂਦੀ ਬੰਦਿਆਂ ਤੋਂ ਬਚੋ ਤੇ ਗੁਰੂ ਦੇ ਲੜ ਲੈਣ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਇਹ ਸਨ